ਜਸ ਟੀਵੀ ਦੇਖ ਰਹੇ ਤੁਸੀਂ, ਮੈਂ KP ਸਿੰਘ ਤੁਹਾਡਾ ਸਵਾਗਤ ਕਰਦਾ। ਆਮ ਆਦਮੀ ਪਾਰਟੀ ਜਦੋਂ ਪਿਛਲੀ ਵਾਰ ਲੋਕ ਸਭਾ ਚੋਣਾਂ ਦੇ ਮੈਦਾਨ ਵਿੱਚ ਉਤਰੀ ਸੀ ਤਾਂ ਇਕੱਲੇ ਪੰਜਾਬ ਨੇ 4 ਸੀਟਾਂ ਆਮ ਆਦਮੀ ਪਾਰਟੀ ਨੂੰ ਦਿੱਤੀਆਂ ਸੀਗੀਆਂ। ਉਹਨਾਂ ਚਾਰਾਂ ਵਿੱਚੋਂ 2 MP ਆ ਜਿਹੜੇ ਪਹਿਲਾਂ ਹੀ ਉਹਨਾਂ ਦਾ ਵਖਰੇਵਾਂ ਹੋ ਚੁੱਕਿਆ ਅਤੇ 2 MP ਆ ਜਿਹੜੇ ਉਹ ਆਮ ਆਦਮੀ ਪਾਰਟੀ ਕੋਲ ਹੈਗੇ ਆ। ਅਤੇ ਹੁਣ ਆਮ ਆਦਮੀ ਪਾਰਟੀ ਨੂੰ ਲੱਗਦਾ ਪਿਆ ਕਿ ਸਾਡਾ ਇੱਥੇ ਵਜੂਦ ਹੈ ਪੰਜਾਬ ਦੇ ਵਿੱਚ ਲਗਾਤਾਰ ਘੱਟਦਾ ਜਾ ਰਿਹਾ ਹੈਗਾ, ਮਿਆਰ ਡਿੱਗਦਾ ਜਾ ਰਿਹਾ ਹੈਗਾ ਪਾਰਟੀ ਦਾ, ਜਿਸ ਤਰੀਕੇ ਨਾਲ ਪਾਰਟੀ ਅੱਗੇ ਵਧੀ ਸੀ। ਅਤੇ ਹੁਣ ਪਾਰਟੀ ਨੂੰ ਇਉਂ ਲੱਗਦਾ ਕਿ ਕੋਈ ਨਵਾਂ ਤਰੀਕਾ ਲੱਭਿਆ ਜਾਵੇ। ਤਰੀਕਾ ਇਹੋ ਜਿਹਾ ਲੱਭਿਆ ਕਿ ਇੱਕ ਚਿੱਠੀ ਹੈ ਜਿਹੜੀ ਸੰਵਾਦ ਦੇ ਰੂਪ ਵਿੱਚ ਜਨਤਾ ਦੇ ਵਿਚਾਲੇ ਰੱਖੀ ਜਾਵੇ ਕਿ ਇਹ ਚਿੱਠੀ ਪੰਜਾਬ ਆਪਦੇ ਪ੍ਰਧਾਨ ਭਗਵੰਤ ਮਾਨ ਨੇ ਲਿਖੀ ਹੈ। ਅਤੇ ਉਹਦੇ ਵਿੱਚ ਮਾਨ ਸਾਹਿਬ ਨੇ ਆਪਦਾ ਵੀ ਜ਼ਿਕਰ ਬਹੁਤ ਕੀਤਾ, ਆਪਦੀਆਂ ਪ੍ਰਾਪਤੀਆਂ ਦਾ, ਅਤੇ ਅਰਵਿੰਦ ਕੇਜਰੀਵਾਲ ਦੀ ਦਿੱਲੀ ਸਰਕਾਰ ਦਾ ਵੀ ਬਹੁਤ ਜ਼ਿਕਰ ਕੀਤਾ, ਅਤੇ ਕੈਪਟਨ ਸਰਕਾਰ ਦੀਆਂ ਨਾਕਾਮੀਆਂ ਵੀ ਗਣੀਆਂ ਹੈਗੀਆਂ, ਹੋਰ ਵੀ ਬਹੁਤ ਕੁਛ ਹੈਗਾ। ਇਹ ਤੁਸੀਂ ਇਹਨੂੰ ਇਸ ਤਰੀਕੇ ਨਾਲ ਵੀ ਸੋਚ ਸਕਦੇ ਹੋ ਕਿ ਆਪਨੇ ਇੱਕ ਨਵਾਂ ਚੱਕਰ ਵਿਊ ਰਚਿਆ ਹੈਗਾ ਕਿ ਮੀਡੀਆ ਦੇ ਵਿੱਚ ਇਸ ਮੁੱਦੇ ਨੂੰ ਚੱਕਿਆ ਜਾਵੇ, ਚਿੱਠੀ ਵਾਲੇ ਮੁੱਦੇ 'ਤੇ। ਅਤੇ ਅਸੀਂ ਇੱਕੋ ਸਵਾਲ ਪੁੱਛਾਂਗੇ ਕਿ ਕੀ ਚਿੱਠੀ 'ਤੇ ਚਿਹਰੇ 'ਚ ਫਸੀ ਆਮ ਆਦਮੀ ਪਾਰਟੀ? ਭਗਵੰਤ ਮਾਨ ਦੀ ਚਿੱਠੀ ਅੱਜ ਬਹਿਸ ਇਸ ਲਈ ਕਰ ਰਹੇ ਹਾਂ, ਮਿਸ਼ਨ 2019 ਲਈ ਪੰਜਾਬ ਆਪਣੇ ਚੋਣ ਪ੍ਰਚਾਰ ਲਈ ਚਿੱਠੀ ਵਾਲਾ ਤਰੀਕਾ ਲੱਭਿਆ। ਪੰਜਾਬ ਆਪਦੇ ਪ੍ਰਧਾਨ ਭਗਵੰਤ ਮਾਨ ਵੱਲੋਂ ਡਰਾਫਟ ਚਿੱਠੀ ਕਰ ਪਹੁੰਚਾਉਣ ਦੇ ਆਦੇਸ਼ ਹੋ ਚੁੱਕੇ ਆ। ਭਗਵੰਤ ਮਾਨ ਦਾ ਗੁਣਗਾਨ ਕਰਕੇ ਚੋਣਾਂ ਲੜਨ ਦਾ ਆਪਣੇ ਫੈਸਲਾ ਕਰ ਲਿਆ। ਮਾਨ ਨੇ ਪ੍ਰਧਾਨਗੀ ਸਾਹਮਣੇ ਤੋਂ ਲੈ ਕੇ ਸ਼ਰਾਬ ਛੱਡਣ ਤੱਕ ਦਾ ਚਿੱਠੀ ਦੇ ਆਗਾਜ਼ 'ਚ ਜ਼ਿਕਰ ਕੀਤਾ। ਮਾਂ ਦੇ ਕਹਿਣ 'ਤੇ ਛੱਡੀ ਸ਼ਰਾਬ, ਇੱਕ ਇੱਕ ਮਿੰਟ ਪੰਜਾਬ ਦੇ ਲੋਕਾਂ ਲਈ ਸਮਰਪਿਤ, ਅਤੇ ਭਗਵੰਤ ਮਾਨ ਆਪਣੀ ਚਿੱਠੀ ਵਿੱਚ ਕਹਿ ਰਹੇ ਆ ਮਾਂ ਨੇ ਚਿੱਠੀ ਵਿੱਚ ਕੈਪਟਨ ਸਰਕਾਰ ਦੀਆਂ ਨਾਕਾਮੀਆਂ ਗਿਣਵਾਈਆਂ ਅਤੇ ਦਿੱਲੀ ਦੀ ਅਰਵਿੰਦ ਕੇਜਰੀਵਾਲ ਸਰਕਾਰ ਦਾ ਗੁਣਗਾਨ ਕੀਤਾ। ਜਦੋਂ ਇਸ ਬਾਬਤ ਸਵਾਲ ਆਮ ਆਦਮੀ ਪਾਰਟੀ ਤੋਂ ਕੀਤੇ ਜਾਂਦੇ ਤਾਂ ਜਵਾਬ ਕੀ ਦਿੰਦੇ ਆ, ਪਹਿਲਾਂ ਸੁਣ ਲਈਏ। ਐਸਾ ਕਿਉਂ ਹੋ ਰਿਹਾ ਹੈ ਕਿ ਭਗਵੰਤ ਮਾਨ ਜੀ ਕੋ ਬਾਰ ਬਾਰ ਉਹ ਸ਼ਰਾਬ ਛੋੜ ਚੁੱਕੇ ਹੈ, ਉਹ ਪਬਲਿਕਲੀ ਬੜੀ ਹਿੰਮਤ ਦਿਖਾਈ ਹੁੰਦੀ ਉਹਨਾਂ ਨੇ, ਇਸ ਚਿੱਠੀ ਮੇਂ ਵੀ ਉਹਨਾਂ ਨੇ ਇਹ ਬਾਤ ਲਿਖੀ ਹੈ, ਬਾਰ ਬਾਰ ਉਸਕੋ ਵੋ ਇਮੋਸ਼ਨਲ ਆਧਾਰ ਕਿਉਂ ਬਣਾ ਰਹੇ ਹੈ, ਉਨਕੋ ਕਿਉਂ ਸਫਾਈ ਦੇਣੀ ਪੜ ਰਹੀ ਹੈ, ਕਿਆ ਉਨਕੀ ਮਜਬੂਰੀ ਹੋਗੀ ਇਸ ਬਾਤ ਕੋ ਹਾਈਲਾਈਟ ਕਰਨ? ਵੋ ਇਸ ਕਰਕੇ ਸਫਾਈ ਦੇਣੀ ਪੜ ਰਹੀ ਹੈ ਕਿਉਂਕਿ ਜੋ ਹਮਾਰੇ ਵਿਰੋਧੀ ਹੈ, ਚਾਹੇ ਅਕਾਲੀ ਦਲ ਕੇ ਲੋਗ ਹੈ, ਬੀਜੇਪੀ ਕੇ ਲੋਗ ਹੈ, ਚਾਹੇ ਕਾਂਗਰਸ ਕੇ ਲੋਗ ਹੈ, ਉਹਨੇ ਗੰਦੀ ਇਤਨਾ ਡਾਲ ਦਿਆ ਸਿਰਫ ਇਸ ਬਾਤ ਕੋ ਲੈ ਕੇ ਭਗਵੰਤ ਮਾਨ ਦਾਰੂ ਪੀਤਾ ਥਾ। ਇਹ ਹਮਾਰੇ ਖਿਲਾਫ, ਦੇਖੀਏ ਹਮਾਰੇ ਖਿਲਾਫ ਕਿਸੀ ਮਾਫੀਆ ਕਾ ਐਲੀਗੇਸ਼ਨ ਨਹੀਂ ਲੱਗ ਸਕਤਾ, ਹਮਾਰੇ ਖਿਲਾਫ ਕੋਈ ਇਹ ਨਹੀਂ ਕਹਿ ਸਕਤਾ ਕਿ ਇਹਨੇ ਆਪਣੇ ਵਾਦੋ ਸੇ ਮੁਕਰ ਕੇ, ਕੋਈ ਇਹ ਨਹੀਂ ਕਹਿ ਸਕਤਾ ਯੇ ਡਰੱਗ ਮਾਫੀਆ, ਲੈਂਡ ਮਾਫੀਆ, ਸੈਂਡ ਮਾਫੀਆ ਚਲਾਤੇ ਹੈ। ਹਮਾਰੀ ਦਿੱਲੀ ਸੇ ਲੈ ਕੇ ਆਜ ਤੱਕ ਪੰਜਾਬ ਕੀ ਲੀਡਰਸ਼ਿਪ ਕੇ ਉੱਪਰ ਕੋਈ ਉਂਗਲੀ ਨਹੀਂ ਉਠਾ ਸਕਤਾ ਕਿ ਇਹਨੇ ਇਸ ਜਗ੍ਹਾ ਕੇ ਉੱਪਰ ਕਰਪਸ਼ਨ ਕੀ ਹੈ। ਤੋ ਹਮਾਰੇ ਖਿਲਾਫ ਬੇਸਿਕਲੀ ਹੈ ਕਿਆ ਯਾ ਥਾ ਕਿਆ? ਸਿਰਫ ਇੱਕ ਹੀ ਚੀਜ਼ ਕਿ ਭਗਵੰਤ ਮਾਨ ਜੀ ਦਾਰੂ ਪੀਤਾ ਹੈ। ਅਬ ਇਸ ਕਰਕੇ ਇਸ ਕੋਈ ਪ੍ਰੀਐਮਟਿਵ ਮਈਅਰ ਕੇ ਤੌਰ ਪੇ ਭਗਵੰਤ ਮਾਨ ਕੋ ਯੇ ਦੁਬਾਰਾ ਰਿਪੀਟ ਕਰਨਾ ਪੜਾ ਉਸ ਚਿੱਠੀ ਮੇਂ, ਤਾਂ ਕਿ ਆਨੇ ਵਾਲੇ ਸਮੇਂ ਮੇਂ ਯੇ ਵੋ ਤੀਨੋ ਪਾਰਟੀਆਂ ਰਲ ਕੇ ਜੋ ਗੰਦਗੀ ਫੇਂਕੇਗੇ ਉਸਕੇ ਲੀਏ ਲੋਗੋਂ ਕੋ ਆਗਾਹ ਕੀਆ ਜਾਏ। ਦੇਖੋ ਇਸ ਤਰ੍ਹਾਂ ਹੈ ਕਿ ਜਿਹੜੀ ਹਿੰਦੁਸਤਾਨ ਦੀ ਭਾਰਤ ਦੀ ਪੋਲਿਟਿਕਸ ਹੈ ਨਾ ਜੀ, ਉਹ ਬਹੁਤ ਪਰਸਨੈਲਿਟੀ ਡਰਿਵਨ ਹੈ। 2014 ਦੇ ਵਿੱਚ ਬੀਜੇਪੀ ਨੇ ਜਿੱਤੀ, ਨਰਿੰਦਰ ਮੋਦੀ ਜਿੱਤੇ ਨੇ। 2015 ਦੇ ਵਿੱਚ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਨੇ ਜਿੱਤੀ, ਸ਼੍ਰੀ ਅਰਵਿੰਦ ਕੇਜਰੀਵਾਲ ਜਿੱਤੇ ਨੇ। 2017 ਦੇ ਵਿੱਚ ਪੰਜਾਬ ਦੇ ਵਿੱਚ ਕਾਂਗਰਸ ਨੇ ਜਿੱਤੀ ਹੈਗੀ, ਕੈਪਟਨ ਅਮਰਿੰਦਰ ਸਿੰਘ ਜਿੱਤੇ ਨੇ। ਜਿੱਥੇ ਤੱਕ ਭਗਵੰਤ ਮਾਨ ਦਾ ਸਵਾਲ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ, ਕੋਈ ਸ਼ੱਕ ਨਹੀਂ ਹੈ ਕਿ ਜੇ ਅੱਜ ਇੱਕ ਆਮ ਆਦਮੀ ਦੇ ਵਿੱਚ ਇੰਨੀ ਜਾਨ ਪਿਛਲੇ 3 ਸਾਲਾਂ ਦੇ ਵਿੱਚ, ਤਾਂ ਕਿ ਉਹ ਸੁਖਬੀਰ ਔਰ ਮਜੀਠੀਆ ਔਰ ਕੈਪਟਨਾਂ ਦੇ ਖਿਲਾਫ ਬੋਲ ਸਕੇ, ਤੇ ਉਹ ਦਮ ਜਿਹੜਾ ਦਿਖਾਇਆ ਉਹ ਜਾਂ ਅਰਵਿੰਦ ਕੇਜਰੀਵਾਲ ਨੇ ਦਿਖਾਇਆ ਤੇ ਜਾਂ ਦੂਜੇ ਨੰਬਰ ਦੇ ਉੱਪਰ ਭਗਵੰਤ ਮਾਨ ਨੇ ਦਿਖਾਇਆ। ਸੋ ਇਸ ਕਰਕੇ ਕੋਈ ਨਾ ਕੋਈ ਤੁਹਾਡਾ ਜਿਹੜਾ ਝੰਡਾ ਬਰਦਾਰ ਹੈ ਉਹ ਹੁੰਦਾ ਪਾਰਟੀ ਦੇ ਵਿੱਚ, ਇਸ ਕਰਕੇ ਭਗਵੰਤ ਮਾਨ ਜੀ ਦਾ ਉਸ 'ਚ ਨਾਮ ਵੀ ਔਰ ਫੋਟੋ ਵੀ ਜਿਹੜੀ ਯੂਜ਼ ਕੀਤੀ ਗਈ ਹੈ ਸਾਡੇ ਪ੍ਰਧਾਨ ਜੀ ਨੇ। ਦੇਖੋ ਅਗਰ ਉਹਨਾਂ ਨੇ ਘਰ ਘਰ ਗੰਦ ਫੈਲਾਇਆ ਪਹਿਲੇ ਔਰ ਅਬ ਵੀ ਫੈਲਾਏਗੇ, ਤਾਂ ਉਸਕੀ ਸਫਾਈ ਕਰਨ ਕੇ ਲਈ ਝਾੜੂ ਤੋਂ ਲੈ ਕੇ ਜਾਣਾ ਪੜੇਗਾ ਨਾ।
सर एक बार आप सभी को झाड़ू पकड़ा दिया गया कि सफाई करो शराब की, नहीं शराब की सफाई क्यों करो? आप उनको बोलिए ना कि गंद डाल क्यों रहे हो, कौन नहीं पीता? पंजाब में 36 करोड़ बोतलें बिकती है, भगवंत मान 36 करोड़ बोतलें पी जाता है। मैं बोतलां लिख रहा सीगा। हाँ जी, सवाल कोई पुछांगे, वड्डा सवाल ये पुछांगे कि मिशन 2019 ਲਈ ਪੰਜਾਬ ਆਪਦਾ ਮਿਸ਼ਨ ਮਾਨ ਹੋਵੇਗਾ ਕਾਮਯਾਬ? ਇਸ ਸਵਾਲ ਤੇ ਅਸੀਂ ਬਹਿਸ ਕਰਾਂਗੇ। ਖਾਸ ਪੈਨਲ ਸਾਡਾ ਮੌਜੂਦ ਹੈਗਾ, ਉਹਨਾਂ ਤੁਹਾਡਾ ਤਾਰਫ ਕਰਾ ਰਿਹਾ। ਪ੍ਰੋਫੈਸਰ ਮਨਜੀਤ ਸਿੰਘ ਸਿਆਸੀ ਜਾਣਕਾਰ ਦੇ ਤੌਰ ਤੇ ਸਾਡਾ ਮੌਜੂਦ ਰਹਿਣਗੇ। ਮਨਜੀਤ ਸਿੰਘ ਜੀ, ਤੁਹਾਡਾ ਬਹੁਤ ਸਵਾਗਤ ਹੈ। ਜਗਤਾਰ ਸਿੰਘ ਸੰਘੇੜਾ, ਆਮ ਆਦਮੀ ਪਾਰਟੀ ਦੇ ਸੂਬਾ ਸਕੱਤਰ ਨੇ ਪੰਜਾਬ ਦੇ, ਸੰਘੇੜਾ ਸਾਹਿਬ ਤੁਹਾਡਾ ਬਹੁਤ ਸਵਾਗਤ ਹੈ। ਅਤੇ ਚਰਨਜੀਤ ਸਿੰਘ ਬਰਾੜ, ਇਹ ਪੋਲੀਟੀਕਲ ਸੈਕਟਰੀ ਨੇ ਸੁਖਬੀਰ ਸਿੰਘ ਬਾਦਲ ਦੇ, ਸਿਆਸੀ ਸਕੱਤਰ ਨੇ। ਬਰਾੜ ਸਾਹਿਬ ਤੁਹਾਡਾ ਬਹੁਤ ਸਵਾਗਤ ਹੈ। ਕੁੰਵਰ ਉਦੇ ਸਿੰਘ ਰਠੌਰ ਕਾਂਗਰਸ ਦੇ ਬੁਲਾ ਰਿਹਾ, ਰਠੌਰ ਸਾਹਿਬ ਤੁਹਾਡਾ ਬਹੁਤ ਸਵਾਗਤ ਹੈ। ਸਭ ਤੋਂ ਪਹਿਲਾ ਸਵਾਲ ਸੰਘੇੜਾ ਸਾਹਿਬ ਤੁਹਾਨੂੰ ਪੁੱਛਣਾ ਮੰਨਦਾ, ਸੰਘੇੜਾ ਸਾਹਿਬ ਇਸ ਚਿੱਠੀ ਦੇ ਚਿਹਰੇ 'ਚ ਆਮ ਆਦਮੀ ਪਾਰਟੀ ਫਸ ਗਈ ਹੈ, ਚਰਚਾ ਹੋਣੀ ਸ਼ੁਰੂ ਹੋ ਗਈ ਹੈ ਕਿ ਤੁਸੀਂ ਚਿਹਰਿਆਂ ਦੀ ਸਿਆਸਤ ਨਹੀਂ ਕਰਨਾ ਚਾਹੁੰਦੇ ਸੀ, ਤੁਸੀਂ ਆਮ ਆਦਮੀ ਦੀ ਸਿਆਸਤ ਕਰਨਾ ਚਾਹੁੰਦੇ ਸੀ, ਹੁਣ ਆਮ ਆਦਮੀ ਪਾਰਟੀ ਵਿੱਚੋਂ ਆਮ ਆਦਮੀ ਗਾਇਬ ਹੈ, ਸਿਰਫ ਕੇਜਰੀਵਾਲ 'ਤੇ ਮਾਣ। ਸੰਘੇੜਾ ਸਾਹਿਬ, ਨਹੀਂ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ, ਆਮ ਆਦਮੀ ਦੀ ਸਿਆਸਤ ਤਾਂ ਅਸੀਂ ਕਰਦੇ ਹੀ ਹਾਂ। ਮਤਲਬ ਭਗਵੰਤ ਮਾਨ ਜੀ ਇੱਕ ਆਮ ਆਦਮੀ ਨੇ, ਆਮ ਆਦਮੀ ਦਾ ਸਿੰਬਲ ਨੇ, ਇੱਕ ਸੰਘਰਸ਼ਸ਼ੀਲ ਵਿਅਕਤੀ ਦਾ ਸਿੰਬਲ ਨੇ, ਇੱਕ ਦਲੇਰ ਵਿਅਕਤੀ ਦਾ ਸਿੰਬਲ ਨੇ। ਜੇ ਜਿੰਨਾ ਭਗਵੰਤ ਮਾਨ ਜੀ ਨੇ ਕੰਮ ਕੀਤਾ ਆ ਔਰ ਜਿਸ ਸਲੀਕੇ ਨਾਲ ਕੀਤਾ ਆ, ਉਹਦੇ ਹਿਸਾਬ ਨਾਲ ਅਸੀਂ ਜੋ ਕੁਛ ਮਤਲਬ ਕਰ ਰਹੇ ਹਾਂ ਜਾਂ ਜੋ ਕੁਛ ਭਗਵੰਤ ਜੀ ਨੇ ਇੱਕ ਚਿੱਠੀ ਲਿਖੀ, ਅਸੀਂ ਉਹਨੂੰ ਚਿੱਠੀ ਨੂੰ ਅਡੋਪਟ ਕਰ ਲਿਆ। ਉਹਦੇ 'ਚ ਕੀ ਗੱਲ ਹੈ? ਉਹਨਾਂ ਦੇ ਆਪਣੇ ਜਜ਼ਬਾਤ ਨੇ, ਭਗਵੰਤ ਮਾਨ ਜੀ ਦੇ ਆਪਣੇ ਜਜ਼ਬਾਤ ਨੇ, ਰਿਐਲਿਟੀ ਹੈ। ਭਗਵੰਤ ਮਾਨ ਜੀ ਨੇ ਦੇਖੋ, ਇੱਕ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਨਾ, ਭਗਵੰਤ ਮਾਨ ਜੀ ਸੈਲੀਬ੍ਰਿਟੀ ਸੀਗੇ ਔਰ ਸੈਲੀਬ੍ਰਿਟੀ ਹਨ, ਔਰ ਉਹ ਲੱਖਾਂ ਰੁਪਏ ਦੀ ਉਹਨਾਂ ਨੂੰ ਇਨਕਮ ਸੀਗੀ, ਕੋਈ ਉਹ ਫੇਲ ਹੋਏ ਕਲਾਕਾਰ ਨਹੀਂ ਸੀਗੇ ਜਦੋਂ ਉਹ ਸਿਆਸਤ ਦੇ ਵਿੱਚ ਕੁੱਦੇ ਆ। ਔਰ ਈਵਨ ਉਹਨਾਂ ਦੀ ਕਾਮੇਡੀ ਦੇ ਵਿੱਚ ਵੀ ਸ਼ੁਰੂ ਤੋਂ ਹੀ ਲੋਕਾਂ ਦੇ ਮਸਲੇ ਰਿਫਲੈਕਟ ਹੁੰਦੇ ਸੀ, ਹੋਰ ਉਹਨਾਂ ਦਾ ਝੁਕਾਅ ਸਾਰਾ ਇੱਧਰ ਨੂੰ ਸੀਗਾ। ਹੁਣ ਉਹ ਸਾਰਾ ਕੁਛ ਛੱਡ ਛਡਾ ਕੇ ਇੱਧਰਲੇ ਪਾਸੇ ਲੱਗ ਪਏ, ਲੋਕ ਸੇਵਾ ਦੇ ਵਿੱਚ ਲੱਗ ਗਏ, ਔਰ ਸਹੀ ਅਰਥਾਂ ਵਿੱਚ ਆਮ ਆਦਮੀ ਦਾ ਜੀਵਨ ਪੱਧਰ ਉੱਚਾ ਚੱਕਣ ਲਈ, ਸਿਆਸਤ ਦੇ ਵਿੱਚ ਸਫਾਈ ਕਰਨ ਲਈ, ਕਰਪਸ਼ਨ ਵਿਰੋਧੀ ਮੂਵਮੈਂਟ ਦੇ ਵਿੱਚ ਉਹ ਬੁਰੀ ਤਰ੍ਹਾਂ ਸ਼ਾਮਿਲ ਹੋਏ। ਔਰ ਵਿਰੋਧੀ ਪਾਰਟੀਆਂ ਨੇ ਇੱਕ ਸਾਜਿਸ਼ ਦੇ ਤਹਿਤ ਔਰ ਇਕੱਠੇ ਹੋ ਕੇ, ਕਿਉਂਕਿ ਜਿਹੜਾ ਵੀ ਬੰਦਾ ਉੱਪਰ ਨੂੰ ਆਉਂਦਾ ਉਹਦਾ ਵਿਰੋਧ ਕੀਤਾ ਜਾਂਦਾ ਆ, ਉਹਨਾਂ ਨੂੰ ਬੁਰੀ ਤਰ੍ਹਾਂ ਕਰਨ ਦੀ। ਸੰਘੇੜਾ ਸਾਹਿਬ, ਇੱਕ ਤੁਹਾਡੇ ਲੀਡਰ ਕਹਿ ਰਿਹਾ ਕਿ ਦੂਜੀਆਂ ਪਾਰਟੀਆਂ ਨੇ ਗੰਦ ਪਾਇਆ ਸੀਗਾ। ਨਹੀਂ, ਗੰਦ ਉਹਨਾਂ ਨੇ ਦੂਸਰੇ ਤਰ੍ਹਾਂ ਨਹੀਂ ਕਿਹਾ ਹੈਗਾ ਬਈ। ਜਿਸ ਤਰ੍ਹਾਂ ਦੇਖੋ, ਇੱਕ ਆਪਾਂ ਅਸੀਂ ਵੀ ਤਾਂ ਕਹਿੰਦੇ ਹੀ ਹਾਂ, ਮਤਲਬ ਵੀ ਇਹ ਜਿਹੜਾ ਸੁਸਾਇਟੀ ਦੇ ਵਿੱਚ ਜਿਹੜੀਆਂ ਨੈਗੇਟਿਵ ਚੀਜ਼ਾਂ ਹੁੰਦੀਆਂ ਉਹਨਾਂ ਨੂੰ ਆਪਾਂ ਗੰਦ ਕਹਿ ਦਿੰਦੇ ਹਾਂ, ਜਦੋਂ ਕੋਈ ਝਾੜੂ ਦੇ ਨਾਲ ਜਦੋਂ ਗੱਲ ਜੋੜਨੀ ਆਪਾਂ ਤੇ ਉਦੋਂ ਆਪਾਂ ਕਹਿੰਦੇ ਗੰਦ ਦੀ ਸਫਾਈ ਕਰਨੀ ਆ। ਉਹ ਕਿਸੇ ਨੂੰ ਪਰਸਨਲਾਈਜ਼ ਕਰਕੇ ਨਹੀਂ ਕਿਹਾ, ਉਹਨੂੰ ਪਲੀਜ਼ ਇੱਦਾਂ ਨਾ ਲਾਓ। ਉਹ ਮਤਲਬ ਇਹ ਆ, ਜੋ ਸਿਆਸਤ ਦੇ ਵਿੱਚ ਨੈਗੇਟਿਵਿਟੀ ਆਈ ਆ, ਜੋ ਨੈਗੇਟਿਵ ਚੀਜ਼ਾਂ ਆਈਆਂ, ਮਾੜੀਆਂ ਚੀਜ਼ਾਂ ਆਈਆਂ, ਤੁਸੀਂ ਇਹ ਕਹਿਣਾ ਚਾਹ ਰਹੇ ਹੋ ਕਿ ਇਹਨਾਂ ਨੇ ਗੰਦਲੀ ਸਿਆਸਤ ਕਰਤੀ? ਸਿਆਸਤ ਗੰਦਲੀ ਕਰਦੀ? ਬਿਲਕੁਲ ਭਗਵੰਤ ਮਾਨ ਸਾਡਾ ਆਗੂ ਹੈ, ਉਹ ਉਹਨੇ ਤਹੱਈਆ ਕੀਤਾ ਹੈ, ਤੁਸੀਂ ਸਿਆਸਤ ਗੰਦਲੀ ਕੀਤੀ ਹੈ, ਮਾਨ ਸਾਹਿਬ ਹੁਣ ਸਫਾਈ ਕਰਨਗੇ। ਮੈਂ ਇੱਕ ਬੇਨਤੀ ਕਰਾਂ ਕਿ ਜਿੰਨੀ ਸਿਆਸਤ ਆਮ ਆਦਮੀ ਪਾਰਟੀ ਦੇ ਆਉਣ ਤੋਂ ਬਾਅਦ ਗੰਦਲੀ ਹੋਈ ਹੈ, ਸ਼ਾਇਦ ਹੀ ਇੰਨਾ ਨਿਘਾਰ ਆਇਆ ਹੋਵੇ, ਉਹ ਸ਼ਬਦਾਵਲੀ ਦਾ ਹੋਵੇ, ਭਾਵੇਂ ਇਹਨਾਂ ਦੀ ਕੰਪੇਨ ਕਮੇਟੀ ਦਾ ਚੇਅਰਮੈਨ ਹੈ, ਜੋ ਉਹਨਾਂ ਨੇ ਸ਼ਬਦ ਵਰਤੇ ਆ ਉਹਨਾਂ ਦੀ ਤੁਸੀਂ ਸੁਣ ਲਓ, ਕਿਉਂਕਿ ਤੁਹਾਨੂੰ ਵੀ ਪੁੱਛਣਾ ਪਿਆ ਸੰਘੇੜਾ ਸਾਹਿਬ ਨੂੰ, ਭਾਵੇਂ ਇਹਨਾਂ ਨੇ ਜਵਾਬ ਚਲੋ ਆਪਦੇ ਲੀਡਰ ਦਾ ਬਚਾਅ ਕਰਨ ਲਈ ਦਿੱਤੇ ਹੈ, ਜਾਂ ਡਲਾ ਤੋਂ ਡਲਾ ਹੋਤਾ ਹੈ ਕਿੱਧਰ ਸੇ ਆਤਾ ਹੈ, ਜਦੋਂ ਆਪਦੇ 'ਤੇ ਪੈਂਦਾ ਹੁਣ ਉਹ ਪਤਾ ਨਹੀਂ ਲੱਗਦਾ ਕੀ ਹੁੰਦਾ। ਇਸ ਤਰ੍ਹਾਂ ਦੀਆਂ ਬੜੀਆਂ ਗੱਲਾਂ ਐਸੀਆਂ ਹੈ ਜਿਹੜੀਆਂ ਨੀਵੇਂ ਪੱਧਰ ਦੀਆਂ ਕੀਤੀਆਂ ਗਈਆਂ ਕਿ ਫਲਾਨੇ ਦੇ ਮੁੰਡੇ ਦੀ ਫਲਾਨੇ ਦੀ ਕੁੜੀ ਨਾਲ ਮੰਗਣੀ ਹੋ ਗਈ, ਫਲਾਨਾ ਹੋ ਗਿਆ, ਇਹ ਸਾਰਾ ਕੁਛ ਇਹਨਾਂ ਨੇ ਜਾਣ ਬੁੱਝ ਕੇ ਇਹੋ ਜਿਹਾ ਵਰਤਾਰਾ ਜਿਹੜਾ ਹੈਗਾ ਸਮਾਜ ਦੇ ਵਿੱਚ ਪਾਇਆ, ਜਿਹੜਾ ਕਿ ਅੱਤ ਨਿੰਦਣਯੋਗ ਔਰ ਬੜੀ ਗਿਰਾਵਟ ਆਈ ਹੈ। ਪਰ ਮੈਂ ਅੱਜ ਆਪਾਂ ਜਿਹੜੀ ਚਿੱਠੀ 'ਤੇ ਗੱਲ ਕਰਦੇ ਹਾਂ, ਪਹਿਲੇ ਪਹਿਰੇ ਦੇ ਵਿੱਚ ਭਗਵੰਤ ਮਾਨ ਸਾਹਿਬ ਨੇ ਲਿਖਿਆ ਕਿ ਬਹੁਤ ਸਾਰੇ ਲੋਕ ਸਵਾਰਥੀ ਛੱਡ ਕੇ ਚੱਲ ਗਏ, ਫਲਾਨਾ ਤਿਉਂਕਾ, ਇਹੋ ਜਿਹੀਆਂ ਗੱਲਾਂ ਲਿਖੀਆਂ। ਮੈਂ ਇਹਦੇ 'ਤੇ ਇੱਕੋ ਹੀ ਗੱਲ ਕਹੂੰਗਾ ਵੀ ਸਟਿੰਗ ਵੀ ਤੁਸੀਂ ਆਪ ਕਰਾਉਂਦੇ ਸੀ,
ਸਰਦਾਰ ਸੁੱਚਾ ਸਿੰਘ ਛੋਟੇਪੁਰ ਦਾ ਆਪ ਕਰਾਇਆ, ਹੋਰ ਵੀ ਬਹੁਤ ਸਾਰੇ ਸੀਗੇ ਜਿਹੜੇ ਜਿਨ੍ਹਾਂ ਦੇ ਕਰਕੇ ਅਸਤੀਫੇ ਦੇ ਕੇ ਚਲੇ ਗਏ, ਤੁਸੀਂ ਖੁਦ ਵੀ ਅਸਤੀਫਾ ਦਿੱਤਾ ਸੀ, ਅੱਜ ਕਿਹੜੇ ਮੂੰਹ ਨਾਲ ਇਹ ਗੱਲਾਂ ਕਰੀ ਜਾਂਦੇ ਆ। ਦੂਜੇ ਪਹਿਰੇ ਦੇ ਵਿੱਚ ਇਹਨਾਂ ਨੇ ਕਿਹਾ ਕਿ ਮੇਰੀ ਮਾਂ ਨੇ ਕਿਹਾ ਮੈਨੂੰ ਸ਼ਰਾਬ ਛੱਡਤੀ, ਸਾਨੂੰ ਜਾਤੀ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਪਰ ਜੇ ਚਿੱਠੀ 'ਚ ਲਿਖਿਆ ਸਾਨੂੰ ਕਰਨੀਆਂ ਪੈਣੀਆਂ। ਪਿਛਲੇ ਇਲੈਕਸ਼ਨ ਤੋਂ ਪਹਿਲਾਂ ਕਹਿੰਦਾ ਸੀ ਮੈਂ ਪੰਜਾਬ ਪਿੱਛੇ ਮੈਂ ਆਪਦੀ ਘਰ ਵਾਲੀ ਛੱਡਤੀ, ਇਸ ਵਾਲੀ ਕਹਿੰਦਾ ਮੈਂ ਸ਼ਰਾਬ ਛੱਡਤੀ, ਅਤੇ ਜਦੋਂ ਸ਼ਰਾਬ ਪੀ ਕੇ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਜਾਣਾ, ਬਰਗਾੜੀ ਦੇ ਵਿੱਚ ਤਖ਼ਤ ਸ੍ਰੀ ਦਮਦਮਾ ਸਾਹਿਬ 'ਤੇ ਜਾਣਾ, ਉਹ ਬੇਅਦਬੀ ਨਹੀਂ ਹੈ। ਇਸ ਕਰਕੇ ਇਹ ਨਵਾਂ ਸ਼ੋਸ਼ਾ ਛੱਡ ਕੇ ਭਗਵੰਤ ਮਾਨ ਸਾਹਿਬ ਨੂੰ ਲੱਭਣਾ ਨਹੀਂ ਹੈ ਕੁਛ। ਮੇਰਾ ਖਿਆਲ ਹੈ ਕਿ ਇੱਕ ਜਿਹੜੀ ਉਹਨੇ ਤੀਜੇ ਪਹਿਰੇ ਦੇ ਵਿੱਚ ਗੱਲ ਲਿਖੀ ਹੈ ਕਿ ਲੋਕ ਸਭਾ ਦੇ ਵਿੱਚ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਬਾਰੇ ਗੱਲ ਲਿਖੀ ਹੈ, ਇਹਦੇ 'ਚ ਚਲੋ ਜਿਹੜੀ ਚੰਗੀ ਗੱਲ ਹੈ ਉਹ ਚੰਗੀ ਹੈ, ਇਹਨਾਂ ਨੇ ਵੀ ਚੱਕਿਆ, ਚੰਦੂ ਮਾਜਰਾ ਸਾਹਿਬ ਨੇ ਵੀ ਚੱਕਿਆ, ਜਿਹਦੇ ਆਧਾਰ 'ਤੇ ਉਹ ਮਤਾ ਜਿਹੜਾ ਸੀਗਾ ਉਹ ਪ੍ਰਵਾਨ ਹੋਇਆ, ਉਹ ਚੰਗੀ ਗੱਲ ਹੈਗੀ ਹੈ। ਇਸ ਕਰਕੇ ਜਦੋਂ ਦਾ ਇਹ ਸਾਰਾ ਵਰਤਾਰਾ ਜੇ ਮੈਂ ਪਹਿਰੇ ਵਾਇਜ਼ ਕਹਾਂ ਤਾਂ ਐਡਾ ਮੇਰਾ ਖਿਆਲ ਹੈ ਕਿ ਇਹਦੇ ਵਿੱਚ ਆਪਣੇ ਆਪ ਨੂੰ ਉਹਨੇ ਹੀਰੋ ਬਣਾਉਣ ਦੀ ਕੋਸ਼ਿਸ਼ ਕੀਤੀ ਤੇ ਬਾਕੀ ਇਹਦੇ ਵਿੱਚ ਨਿਕਲਦਾ ਕੱਖ ਵੀ ਨਹੀਂ ਹੋਈ। ਮੈਂ ਆ ਕੰਮ ਕੀਤਾ, ਤੁਸੀਂ ਸਾਰੀਆਂ ਗੱਲਾਂ ਚੱਕ ਲਈਆਂ ਤੁਸੀਂ, ਇਹ ਨਹੀਂ ਹਲੇ ਤੀ ਰਹਿੰਦੀਆਂ ਨਾ, ਇੱਕ ਵਾਰੀ ਚ ਨਹੀਂ ਅਗਲੇ ਵਾਰੀ ਚੀਜ਼ ਚੱਕਾਂਗੇ। ਕੁਮਰੋਦ ਸਿੰਘ ਰਠੌਰ, ਤੁਸੀਂ ਲੋਕਾਂ ਨੇ ਸਿਆਸਤ ਗੰਦਲੀ ਕਰਤੀ ਆ। ਦੇਖੋ ਕਿ ਮੈਂ ਉਹੀ ਸਵਾਲ ਕਰ ਰਿਹਾ ਤੁਹਾਨੂੰ, ਇਹ ਆਮ ਆਦਮੀ ਪਾਰਟੀ ਦੀ, ਪਹਿਲਾਂ ਤਾਂ ਅਸੀਂ ਪਿੱਛੇ ਜਾਈਏ ਕਿ ਆਮ ਆਦਮੀ ਪਾਰਟੀ ਜਿਹੜੀ ਸੀ ਉਹ ਪੈਦਾ ਕਿੱਦਾਂ ਹੋਈ। ਦੇਖੋ ਉਸ ਸਮੇਂ ਇੱਕ ਵੈਕਿਊਮ, ਮੈਂ ਬਿਲਕੁਲ ਮੰਨਦਾ ਕਿ ਵੈਕਿਊਮ ਸੀਗਾ ਔਰ ਰਵਾਇਤੀ ਪਾਰਟੀਆਂ ਪ੍ਰਤੀ ਲੋਕਾਂ 'ਚ ਥੋੜ੍ਹਾ ਜਿਹਾ ਗੁੱਸਾ ਜ਼ਰੂਰ ਆਇਆ ਹੋਇਆ ਸੀ। ਉਹ ਗੁੱਸਾ ਵੀ ਕੀ ਸੀ ਕਿ ਭਾਂਤ ਭਾਂਤ ਦੇ ਲੋਕ ਇਕੱਠੇ ਹੋ ਗਏ, ਪ੍ਰਸ਼ਾਦ ਕਿਸ਼ੋਰ ਮੈਨੂੰ ਪੂਰੀ ਗੱਲ ਕਰ, ਖਿਲਾਫ ਪੂਰਾ ਹੋ ਗਿਆ। ਦੇਖੋ ਕੋਸ਼ਿਸ਼ ਇਹਨਾਂ ਨੇ ਲੋਕਾਂ ਨੇ ਕੀਤੀ ਸੀ ਵੀ ਸਾਡਾ ਵੈਕਿਊਮ ਪੂਰਾ ਹੋ ਜਾਵੇ, ਲੇਕਿਨ ਜੋ ਗੰਦਲਪਣ ਇਹਨਾਂ ਨੇ ਕੀਤਾ, ਮੇਰੀ ਪੂਰੀ ਗੱਲ ਜਿਹੜੀ ਮੈਂ ਸ਼ੁਰੂ ਕਰੀ ਸੀ ਉੱਥੇ ਸੁਣ ਲਿਓ। ਪ੍ਰਸ਼ਾਂਤ ਕਿਸ਼ੋਰ ਜੀ, ਚਾਹੇ ਯੋਗਿੰਦਰ ਯਾਦਵ ਸੀਗੇ, ਪ੍ਰਸ਼ਾਂਤ ਭੂਸ਼ਣ ਸੀਗੇ, ਯੋਗਿੰਦਰ ਯਾਦਵ ਸੀ, ਕਿਰਨ ਬੇਦੀ ਸੀ, ਅੰਨਾ ਸਾਹਿਬ ਸੀਗੇ। ਦੇਖੋ ਇੱਕੋ ਜਿਹੜਾ ਇਹਨਾਂ ਨੇ ਅੰਦੋਲਨ ਬਣਾਇਆ ਸੀ ਉਸ ਟਾਈਮ ਇਹ ਕਹਿੰਦੇ ਸੀ ਅਸੀਂ ਪੋਲੀਟੀਕਲ ਪਾਰਟੀ ਨਹੀਂ ਬਣਾਉਣੀ, ਅਸੀਂ ਇਲੈਕਸ਼ਨ ਨਹੀਂ ਲੜਨਾ, ਔਰ ਇਹਨਾਂ ਨੇ ਹੁਣ ਸਾਰਿਆਂ ਨੂੰ ਧੋਖਾ ਦੇ ਕੇ ਇੱਕ ਪੋਲੀਟੀਕਲ ਪਾਰਟੀ ਬਣਾਈ। ਪੋਲੀਟੀਕਲ ਪਾਰਟੀ ਲੋਕਾਂ ਨੂੰ ਲੱਗਿਆ ਕਿ ਵੀ ਆਪਾਂ ਨੂੰ ਕੋਈ ਨਾ ਕੋਈ ਬਈ ਜੋ ਗੱਲਾਂ ਇਹ ਕਰਦੇ ਸੀ ਵੀ ਇਹ ਚੰਗੀਆਂ ਗੱਲਾਂ ਕਰ ਰਹੇ ਨੇ, ਸ਼ਾਇਦ ਸਾਡਾ ਕੋਈ ਇਹੋ ਜਿਹਾ ਭਲਾ ਹੋ ਜਾਵੇ। ਲੇਕਿਨ ਉਸ ਤੋਂ ਬਾਅਦ ਤੁਸੀਂ ਦੇਖੋ ਜਦ ਇਲੈਕਸ਼ਨ ਹੋਏ ਨੇ, ਇਹਨਾਂ ਦੇ ਜਿੰਨੇ ਸਾਥੀ ਸੀਗੇ, ਮੈਨੂੰ ਲੱਗਦਾ ਨਹੀਂ ਕਿ ਜਿੰਨੀ ਤਾਦਾਦ ਦੇ ਅੰਦਰ ਪਾਰਟੀ 'ਚੋਂ ਇਹਦੇ 'ਚੋਂ ਲੋਕ ਛੱਡ ਕੇ ਗਏ ਨੇ ਕਿਸੇ ਪਾਰਟੀ ਤੋਂ। ਜੁਮਾ 4 ਦਿਨ ਹੋਏ ਸੀ, ਉਹ ਸਾਰੇ ਲੋਕ ਛੱਡ ਗਏ। ਮੈਂ ਇੱਕ ਬ੍ਰੇਕ ਲੈ ਲਓ, ਤੁਸੀਂ ਉਹਨਾਂ ਦੇ ਬ੍ਰੇਕਅਪ ਦੀ ਗੱਲ ਕਰ ਰਹੇ, ਮੈਂ ਇੱਕ ਬ੍ਰੇਕ ਲੈ ਲਓ, ਇੱਕ ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ। ਕੀ ਆਮ ਆਦਮੀ ਪਾਰਟੀ ਨੂੰ ਮਾਨ ਦੀ ਚਿੱਠੀ ਨਾਲ ਮਾਨ ਮਿਲੇਗਾ? ਸਵਾਲ ਇਹੀ ਮਹੱਤਵਪੂਰਨ ਹੈਗਾ ਕਿ ਅਰਵਿੰਦ ਕੇਜਰੀਵਾਲ ਅਤੇ ਭਗਵੰਤ ਮਾਨ ਹੀ ਦੋ ਚਿਹਰੇ ਰਹਿ ਗਏ ਆਮ ਆਦਮੀ ਪਾਰਟੀ ਕੋਲ, ਇਸ ਤੋਂ ਇਲਾਵਾ ਆਮ ਆਦਮੀ ਪਾਰਟੀ ਕੋਲ ਬਚਿਆ ਕੀ ਹੈਗਾ? ਬ੍ਰੇਕ ਤੋਂ ਵਾਪਸ ਆ ਕੇ ਇਹ ਸਾਰੇ ਸਵਾਲ ਹੋਣਗੇ। ਚਲੋ ਪਾਲੇ ਕੋਈ ਪੁੱਛਣਾ ਕਿ ਚਿੱਠੀ ਦੇ ਚਿਹਰੇ 'ਚ ਫਸੀ ਆਪ, ਸਵਾਲ ਇਹੀ ਹੈ ਕਿ ਮਿਸ਼ਨ 2019 ਲਈ ਪੰਜਾਬ ਆਪ ਦਾ ਮਿਸ਼ਨ ਮਾਨ ਹੋਵੇਗਾ ਕਾਮਯਾਬ? ਕੁਮਰੋਦ ਸਿੰਘ ਰਠੌਰ, ਤੁਸੀਂ ਆਪਣੀ ਗੱਲ ਪੂਰੀ ਕਰ ਲਓ ਫਟਾਫਟ। ਮੈਂ ਕਹਿ ਰਿਹਾ ਸੀ ਵੀ ਜੀ ਉੱਥੋਂ ਇਹਨਾਂ ਨੇ ਸ਼ੁਰੂਆਤ ਕੀਤੀ, ਦਿੱਲੀ ਦੇ ਲੋਕਾਂ ਨੇ ਇਹਨਾਂ ਨੂੰ ਹੁੰਗਾਰਾ ਦਿੱਤਾ, ਔਰ ਇੱਕ ਬਹੁਤ ਵੱਡਾ ਹੁੰਗਾਰਾ। ਇੱਕ ਪਾਰਲੀਮੈਂਟ ਤੋਂ ਬਾਅਦ ਦੇਖੋ ਤੁਸੀਂ ਇੱਕ ਤਰਫਾ ਜਿੱਤ ਇਹਨਾਂ ਦੀ ਹੋਈ, ਲੇਕਿਨ ਉਸ ਤੋਂ ਬਾਅਦ ਜਦ ਇਹ ਪੰਜਾਬ ਦੇ ਅੰਦਰ ਜਾਂ ਦੇਸ਼ ਦੇ ਅੰਦਰ ਫੈਲਣ ਦੀ ਕੋਸ਼ਿਸ਼ ਇਹਨਾਂ ਨੇ ਕੀਤੀ, ਪੰਜਾਬ ਦੇ ਅੰਦਰ ਵੀ ਲੋਕਾਂ ਨੇ ਇੱਕ ਵੈਕਿਊਮ ਸੀਗਾ ਉਹਨੂੰ ਭਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਉਸ ਤੋਂ ਬਾਅਦ ਇਹ ਜਿਹੜੀਆਂ ਗੱਲਾਂ ਇਹਨਾਂ ਨੇ ਸ਼ੁਰੂ ਕੀਤੀਆਂ, ਕਰਪਸ਼ਨ ਦੀ ਗੱਲ ਲਾ ਲਓ, ਇਹ ਕਹਿੰਦੇ ਅਸੀਂ ਕਰਪਸ਼ਨ ਨਹੀਂ ਕੀਤੀ, ਰਾਜ ਸਭਾ ਦੀ ਜਿਹੜੀਆਂ ਸੀਟਾਂ ਇਹਨਾਂ ਨੇ ਵੇਚੀਆਂ, ਜਿਹੜੇ ਮੈਂਬਰ ਨਹੀਂ ਸੀ ਇਹਨਾਂ ਦੇ ਉਹ ਕੀ ਸੀਗਾ? ਲੋਕ ਸੀਗੇ ਕੁਮਾਰ ਵਿਸ਼ਵਾਸ ਵਰਗੇ ਜਿਹੜੇ ਕੈਂਡੀਡੇਟ ਸੀਗੇ ਉਹਨਾਂ ਨੂੰ ਹਟਾ ਕੇ ਹਰਿਆਣੇ ਚੋਂ ਲਿਆ ਕੇ ਇਹਨਾਂ ਨੇ ਰਾਜ ਸਭਾ ਮੈਂਬਰ ਬਣਾਇਆ, ਉਹ ਕੀ ਦਰਸਾਉਂਦਾ ਸੀਗਾ? ਜਿੱਥੇ ਤੱਕ ਹੁਣ ਇਹਨਾਂ ਦੀ ਚਿੱਠੀ ਦਾ ਗੱਲ ਹੈ ਇਹਨਾਂ ਦੀ, ਭਗਵੰਤ ਮਾਨ ਜੀ ਦੀ, ਦੇਖੋ ਪੰਜਾਬ ਦੇ ਅੰਦਰ ਇਹਨਾਂ ਦਾ ਆਧਾਰ ਬਿਲਕੁਲ ਖਤਮ ਹੋ ਗਿਆ। ਤੁਸੀਂ 1.5 ਸਾਲ 2 ਸਾਲ ਪਿਛਲਾ ਚੱਕ ਲਓ,
ਕਿ ਚਾਹੇ ਗੁਰਦਾਸਪੁਰ ਦਾ ਇਲੈਕਸ਼ਨ ਸੀ, ਚਾਹੇ ਸ਼ਾਹਕੋਟ ਦਾ ਇਲੈਕਸ਼ਨ ਸੀ, ਕੌਂਸਲ ਦੇ ਇਲੈਕਸ਼ਨ, ਕਾਰਪੋਰੇਸ਼ਨ, ਪੰਚਾਇਤ, ਈਵਨ ਕਿ ਇਹਨਾਂ ਨੂੰ ਕੈਂਡੀਡੇਟ ਵੀ ਨਹੀਂ ਮਿਲੇ। ਔਰ ਇਹੀ ਮਾਨ ਸਾਹਿਬ ਸੀਗੇ ਜਿਹੜੇ ਇੱਕ ਡੇਢ ਸਾਲ ਬਿਲਕੁਲ ਗੈਪ ਸੀਗੇ, ਇਹਨਾਂ ਨੂੰ ਪਤਾ ਹੀ ਨਹੀਂ ਹੈ ਕਿੱਥੇ ਸੀਗੇ ਇਹ ਮਾਨ ਸਾਹਿਬ। ਔਰ ਅੱਜ ਸਥਿਤੀ ਇਹ ਬਣ ਗਈ, ਇਹਨਾਂ ਨੂੰ ਲੱਗਿਆ ਕਿ ਵੀ ਹੁਣ ਸਾਨੂੰ ਇਸ ਗੱਲ ਦੀ ਸਫਾਈ ਦੇਣੀ ਚਾਹੀਦੀ ਹੈ ਜਿਹੜੀ ਇਮੇਜ ਇਹਨਾਂ ਦੀ ਖਰਾਬ ਹੋਈ ਸੀ। ਪਰ ਮੈਨੂੰ ਨਹੀਂ ਲੱਗਦਾ ਕਿ ਤੁਹਾਨੂੰ ਲੱਗਦਾ ਇਮੇਜ ਬਿਲਡਿੰਗ ਪ੍ਰੋਸੈਸ ਹੈ, ਇਮੇਜ ਬਿਲਡਿੰਗ ਪ੍ਰੋਸੈਸ ਹੈ। ਔਰ ਉਹ ਲੋਕਾਂ ਨੂੰ ਸਮਝ ਆਇਆ ਹੈ, ਇਹ ਕਹਿੰਦੇ ਜੀ, ਇਹ ਤਾਂ ਮੈਂ ਬਿਆਨ ਸੁਣ ਰਿਹਾ ਸੀ ਕਿ ਕਦੀ ਕਦੀ ਉਹ ਸ਼ਰਾਬ ਪੀ ਲੈਂਦੇ ਸੀ। ਉਹ ਤੁਸੀਂ ਦੇਖੋ ਗੁਰਦੁਆਰਾ ਸਾਹਿਬ ਦੇ ਅੰਦਰ, ਭੋਗਾ ਦੇ ਅੰਦਰ, ਮੈਂ ਕਹਿੰਦਾ ਇੰਨੀਆਂ ਵੀਡੀਓ ਵਾਇਰਲ ਹੋਈਆਂ ਉਹਨਾਂ ਦੀਆਂ। ਔਰ ਈਵਨ ਕਿ ਪਾਰਲੀਮੈਂਟ, ਲੋਕ ਸਭਾ ਦੇ ਅੰਦਰ, ਪਾਰਲੀਮੈਂਟ ਦੇ ਅੰਦਰ ਵੀ ਇਹਨਾਂ ਨੂੰ ਹਦਾਇਤ ਦਿੱਤੀ ਗਈ। ਰਸਮਜੀਤ ਸਿੰਘ, ਮੈਨੂੰ ਇਉਂ ਲੱਗਦਾ ਕਿ ਇਹ ਸਾਰੀ ਡਿਬੇਟ ਆ, ਜਦੋਂ ਇਹ ਡਿਬੇਟ ਸ਼ੁਰੂ ਕਰਨੀ ਸੀ ਉਦੋਂ ਵੀ ਐਂ ਲੱਗਦਾ ਸੀਗਾ ਕਿ ਸ਼ਰਾਬ 'ਤੇ ਕੇਂਦਰਿਤ ਹੋ ਕੇ ਰਹਿ ਜੂਗੀ। ਅਮਨ ਅਰੋੜਾ ਜਦੋਂ ਬਿਆਨ ਦਿੰਦੇ ਪਏ, ਉਹ ਵੀ ਕਹਿੰਦੇ ਕਿ ਕਿਹੜਾ ਨਹੀਂ ਸ਼ਰਾਬ ਪੀਂਦਾ ਗਾ, 36 ਕਰੋੜ ਬੋਤਲਾਂ ਚੱਲਦੀਆਂ ਹੈਗੀਆਂ ਪੰਜਾਬ ਵਿੱਚ। ਮੈਨੂੰ ਇਉਂ ਲੱਗਦਾ ਕਿ ਇਹ ਸਿਆਸਤ ਸ਼ਰਾਬ 'ਤੇ ਕਰਨੀ ਜ਼ਰੂਰੀ ਹੈਗੀ ਹੈ, ਪਰ ਸ਼ਰਾਬ ਨੂੰ ਬੰਦ ਕਰਨ ਵਾਲੀ ਸਿਆਸਤ ਕੋਈ ਨਹੀਂ ਕਰਦਾ ਪਿਆ। ਉਹ ਠੀਕ ਹੈ, ਪਹਿਲਾਂ ਤਾਂ ਹੁਣ ਜਿੱਦਾਂ, ਕਿਉਂਕਿ ਹੁਣ ਇਹ ਬਾਇਓਡਾਟਾ 'ਤੇ ਆ ਗੱਲ ਆ ਗਈ ਹੈ, ਮੈਂ ਉੱਥੋਂ ਹੀ ਗੱਲ ਸ਼ੁਰੂ ਕਰਦਾ। ਆਪਾਂ ਉਹਨੂੰ ਪੂਰਾ ਭੰਡਣ ਦੀ ਗੱਲ ਅਲੱਗ ਹੈਗੀ ਹੈ, ਪਰ ਇੱਕ ਗੱਲ ਜਿਹੜੀ ਹੈ ਕਿ ਦੇਖੋ, ਭਗਵੰਤ ਮਾਨ ਕਿਸੇ ਵੇਲੇ ਬੜਾ ਕ੍ਰੀਏਟਿਵ ਆਰਟਿਸਟ ਸੀਗਾ। ਉਹ ਜਦੋਂ ਬੜਾ ਪਾਪੂਲਰ ਕ੍ਰੀਏਟਿਵ ਆਰਟਿਸਟ, ਜਿਹਨੂੰ ਸਟਾਇਰਿਸਟ ਕਹਿੰਦੇ ਆ, ਔਰ ਸੈਲੀਬ੍ਰਿਟੀ ਵੀ, ਪੰਜਾਬ ਦੇ ਲੈਵਲ ਦੇ ਉੱਤੇ ਸੈਲੀਬ੍ਰਿਟੀ ਵੀ। ਪਰ ਹੁਣ ਜਿਹੜਾ ਇਹ ਚਿੱਠੀ ਕੱਢੀ ਆ, ਉਹਦੇ ਵਿੱਚ ਉਹ ਕੀ ਕਹਿਣਾ ਚਾਹੁੰਦੇ ਆ ਵੀ ਮੈਂ ਦੋ ਕੁਰਬਾਨੀਆਂ ਪੰਜਾਬ ਲਈ ਕੀਤੀਆਂ। ਇੱਕ ਤਾਂ ਮੈਂ ਦਾਰੂ ਛੱਡਤੀ, ਜਿਹੜਾ ਕਿ ਮੈਨੂੰ ਬੜਾ ਮਜ਼ਾ ਆਉਂਦਾ ਸੀ ਐਜ਼ ਆਰਟਿਸਟ, ਅਤੇ ਸਾਰੇ ਆਰਟਿਸਟ ਪੀਂਦੇ ਤਾਂ ਮੈਂ ਵੀ ਪੀਂਦਾ ਸੀ, ਜੋ ਉਹਨਾਂ ਦੇ ਮਤਲਬ ਚਿੱਠੀ ਤੋਂ ਲੱਗ ਰਿਹਾ। ਔਰ ਦੂਸਰਾ ਜਿਹੜਾ ਆ, ਮੈਂ ਲੱਖਾਂ ਰੁਪਈਏ ਦਾ ਜਿਹੜਾ ਆਪਣਾ, ਕਰੋੜਾਂ ਰੁਪਈਏ ਦਾ ਬਿਜ਼ਨਸ ਸੀਗਾ ਐਜ਼ ਸੈਲੀਬ੍ਰਿਟੀ, ਉਹ ਮੈਂ ਛੱਡ ਦਿੱਤਾ, ਅਤੇ ਇਸ ਕਰਕੇ ਮੈਂ ਹੁਣ ਤੁਹਾਡੀ ਸੇਵਾ 'ਚ ਆਇਆ। ਇਸ ਤਰ੍ਹਾਂ ਇਹ ਥੋੜ੍ਹਾ, ਕਿਹੜਾ ਬੰਦਾ ਕਿਹੜੀਆਂ ਗੱਲਾਂ ਨਹੀਂ ਸਮਝਦਾ, ਇਹ ਕਿਹੜੀਆਂ ਦੋ ਕੁਰਬਾਨੀਆਂ ਜਿਹੜੀਆਂ ਇਹ ਦੱਸ ਰਹੇ ਆ। ਜੇ ਤੁਸੀਂ ਦੇਖੋ, ਹੁਣ ਤੁਸੀਂ ਸਾਰੇ ਕੰਮ ਤਾਂ ਕਰ ਨਹੀਂ ਸਕਦੇ, ਇੱਥੇ ਤੁਹਾਨੂੰ ਲੋਕਾਂ ਨੇ ਨਾਲੇ ਪੈਸੇ ਦਿੱਤੇ, ਨਾਲੇ ਤੁਹਾਡੀ ਮਤਲਬ ਪੂਰੀ ਬੱਲੇ ਬੱਲੇ ਕਰਾਈ, 5 ਸਾਲ ਤੁਹਾਨੂੰ ਐਮ ਪੀ ਦਿੱਤਾ, ਸਾਰੀ ਉਮਰ ਦੀ ਪੈਨਸ਼ਨ ਦੇ ਦਿੱਤੀ। ਤੁਸੀਂ ਕਾਹਨੂੰ ਇਹ ਗੱਲਾਂ ਕਰਦੇ ਆ ਕਿ ਮੈਂ ਮਤਲਬ ਕੁਰਬਾਨੀ ਕੀਤੀ ਹੈ, ਅਤੇ ਇਸ ਕਰਕੇ ਹੁਣ ਜਿਹੜਾ ਆ, ਮੈਂ ਮੇਰੇ ਅਗਲੀ ਜਿਹੜੀ ਗੱਲ ਜਿਹੜੀ ਕੀਤੀ ਹੈ ਕਿ ਚਿਹਰਿਆਂ ਦੀ ਰਾਜਨੀਤੀ ਜਿਹੜੀ ਤੁਸੀਂ ਸ਼ੁਰੂ ਕੀਤੀ ਸੀ, ਇਹ ਮੈਨੂੰ ਮਤਲਬ ਬੜਾ ਸੁਣਨ ਤੋਂ, ਅਮਨ ਅਰੋੜੇ ਤੋਂ ਵੀ, ਅਤੇ ਜਿਹੜੀ ਜਿੱਥੋਂ ਵੀ ਅਮਰਜ ਹੋ ਰਹੀ ਹੈ, ਇੱਕ ਤਰੀਕਾ ਬਣ ਗਿਆ ਆ ਕਿ ਇੱਕ ਚਿਹਰਾ ਅੱਗੇ ਲੈ ਆਓ, ਕੇਜਰੀਵਾਲ, ਕੇਜਰੀਵਾਲ, ਸਾਰਾ ਪੰਜਾਬ ਤੇਰੇ ਨਾਲ। ਹੁਣ ਉਹ ਚਿਹਰਾ ਕਿੰਨਾ ਮਹਿੰਗਾ ਪਿਆ ਆਪਾਂ ਨੂੰ ਸਾਰਿਆਂ ਨੂੰ ਪਤਾ। ਇਹ ਹੁਣ ਨਵੀਂ ਗਲਤੀ ਇਹੋ ਜਿਹੀ ਕਿਉਂ ਕਰਦੇ ਆ? ਤੁਹਾਨੂੰ ਲੱਗਦਾ ਗਲਤੀ ਕਰ ਰਹੇ? ਬਿਲਕੁਲ ਇਹ ਗਲਤੀ ਹੈ। ਕਿਉਂ ਤੁਸੀਂ ਚਿਹਰਿਆਂ ਦਾ, ਤੁਹਾਨੂੰ ਭਗਵੰਤ ਮਾਨ ਤੋਂ ਇਲਾਵਾ ਇਹਨਾਂ ਕੋਲ ਹੋਰ ਕੀ ਲੱਗਦਾ ਜਿਸ ਦੇ ਆਧਾਰ ਤੇ ਵੋਟਾਂ ਮੰਗਣ? ਮੇਰਾ ਖਿਆਲ ਹੈ ਕਿ ਚਲੋ, ਜੇ ਨਹੀਂ ਵੀ ਕੋਈ ਬਹੁਤਾ ਕੰਮ ਕੀਤਾ, ਹੋਰ ਵੀ ਇਹੋ ਜਿਹੀਆਂ ਪਾਰਟੀਆਂ ਹੈਗੀਆਂ, ਮੈਂ ਨਾਂ ਨਹੀਂ ਲੈਂਦਾ, ਜਿਨ੍ਹਾਂ ਦੀ ਲੈਫਟ ਪਾਰਟੀਆਂ ਹੈਗੀਆਂ, BSP ਹੈਗੀ, ਜਿਹਦੀ ਕਿ ਬਹੁਤ ਜ਼ਿਆਦਾ ਵੋਟ ਪਰਸੈਂਟੇਜ ਨਹੀਂ ਰਹੀ, ਪਰ ਜੇ ਹੁਣ ਇਹੋ ਜਿਹੀਆਂ ਗੱਲਾਂ ਕੱਢ ਕੱਢ ਕੇ ਉਹ ਲਿਆਉਣ ਜਿਹਦਾ ਕੋਈ ਅਰਥ ਨਹੀਂ ਹੈਗਾ, ਇਹ ਉਹਨਾਂ ਦੀ ਤਾਕਤ ਨਹੀਂ ਦਿਖਾਉਂਦਾ, ਇਹ ਲੋਕਾਂ ਨੂੰ ਵੋਟਾਂ ਨੂੰ ਪ੍ਰਭਾਵਿਤ ਨਹੀਂ ਕਰਨ ਦੇ ਵਿੱਚ ਸਹਾਈ ਹੋਊਗਾ, ਰਾਦਰ ਤੁਹਾਨੂੰ ਸਗੋਂ ਆਪਣਾ ਲੋਕਾਂ ਦਾ ਮਜ਼ਾਕ ਬਣਵਾਉਂਦਾ ਲੋਕਾਂ ਦੇ ਵਿੱਚ ਵੀ ਇਹ ਕਰਦੇ ਕੀ ਫਿਰਦੇ ਆ, ਇਹੋ ਜਿਹੀਆਂ ਗੱਲਾਂ ਕਿਉਂ ਕਰਦੇ? ਵਾਪਸ ਆਉਂਗਾ ਤੁਹਾਡੇ ਕੋਲ। ਸੰਘੇੜਾ ਸਾਹਿਬ, ਮੈਂ ਬਹੁਤ ਸੰਜੀਦਗੀ ਨਾਲ ਚਰਚਾ ਕਰਦਾ ਪਿਆ, ਮੈਂ ਸਵਾਲ ਇਹ ਤੁਹਾਨੂੰ ਕਰਨਾ ਚਾਹੁੰਦਾ, ਇਹ ਇੱਕ ਪ੍ਰਧਾਨ ਦੀ ਚਿੱਠੀ ਹੈ ਜਾਂ ਇੱਕ ਬਤੌਰ ਮੈਂਬਰ ਪਾਰਲੀਮੈਂਟ ਦੀ ਚਿੱਠੀ ਹੈ? ਆਪਣੀ ਚਿੱਠੀ ਜਿਹੜੀ ਮੇਰੇ ਹੱਥ ਦੇਖੋ, ਮੈਂ ਇਹ ਤਾਂ ਚਲੋ ਮੈਂ ਜਵਾਬ ਦੇ ਦੇਣਾ ਤੁਹਾਡਾ, ਮਤਲਬ ਗੱਲ ਤਾਂ ਇਹ ਆ ਵੀ ਜਿੰਨੇ ਵੀ ਪੈਨਲਿਸਟ ਨੇ ਸਿਵਾਏ ਪ੍ਰੋਫੈਸਰ ਮਨਜੀਤ ਸਿੰਘ ਹੋਣਾ ਤੋਂ, ਇਹ ਦੋਵੇਂ ਮੇਰੇ ਸਾਥੀ ਜਿਹੜੇ ਆ, ਇਹ 15-15, 20-20 ਤਾਂ ਦੋਸ਼ ਲਾ ਦਿੰਦੇ ਆ, ਹੈਂਜੀ, ਉਹੋ ਹੀ ਗੱਲਾਂ ਰਿਪੀਟ ਕਰੀ ਜਾਂਦੇ ਆ ਕਿ ਜੀ ਉਹ ਆਪਣਾ ਗੁਰਦੁਆਰਾ ਸਾਹਿਬ 'ਚ ਚਲੇ ਗਏ ਸ਼ਰਾਬ ਪੀ ਕੇ, ਅਤੇ ਪਹਿਲਾਂ ਇਹਨਾਂ ਨੇ ਲੋਕਾਂ ਨੇ ਧੋਖਾ ਕੀਤਾ, ਇਲੈਕਸ਼ਨ ਪੋਲੀਟਿਕਸ ਜੁਆਇਨ ਕਰਕੇ 9,000 ਦੀ ਮੂਵਮੈਂਟ ਨੂੰ ਧੋਖਾ ਦਿੱਤਾ,
ਮੈਨੂੰ ਇਹ ਨਹੀਂ ਪਤਾ ਲੱਗਦਾ ਵੀ ਕਿਸੇ ਗੁਰਦੁਆਰਾ ਸਾਹਿਬ 'ਚ ਨਹੀਂ ਗਿਆ। ਪਹਿਲੀ ਗੱਲ ਤਾਂ ਮੈਂ ਬੜੀ ਜ਼ਿੰਮੇਵਾਰੀ ਨਾਲ ਕਹਿੰਦਾ ਹਾਂ, ਕਿਸੇ ਗੁਰਦੁਆਰਾ ਸਾਹਿਬ 'ਚ ਸ਼ਰਾਬ ਪੀ ਕੇ ਨਹੀਂ ਗਏ। ਕੋਈ ਵੀ ਵੀਡੀਓ ਦਿਖਾ ਦੇਣ ਕਿਤੇ ਗੁਰਦੁਆਰਾ ਸਾਹਿਬ ਦੀ ਗੱਲ ਹੋਵੇ, ਨਹੀਂ ਇਹ ਨਹੀਂ ਗੱਲ, ਇਹ ਨਹੀਂ ਗੱਲ ਹੈਗੀ ਯਾਰ, ਉੱਦਾਂ ਹੀ ਥੋੜ੍ਹੀ ਆਪਾਂ ਗੱਲ ਨੂੰ ਕਹਿ ਚੱਲੀਏ। ਦੂਸਰੀ ਗੱਲ ਇਹ, ਧੋਖਾ ਦਿੱਤਾ ਮੂਵਮੈਂਟ ਨੂੰ, ਧੋਖਾ ਦਿੱਤਾ ਤੁਸੀਂ ਮੂਵਮੈਂਟ ਦੇ ਵਿਰੋਧੀ, ਦੇਸ਼ ਨੂੰ ਲੁੱਟ ਕੇ ਖਾ ਗਈ ਕਾਂਗਰਸ ਪਾਰਟੀ, ਤੇ ਤੁਸੀਂ ਮੂਵਮੈਂਟ ਨੂੰ ਕਈ ਜਣੇ ਮੂਵਮੈਂਟ ਨੂੰ ਧੋਖਾ ਦਿੱਤਾ। ਉੱਥੇ ਚੈਲੰਜ ਕਰਦੇ ਸੀ ਚੁਣ ਕਰ ਆਈਏ, ਜਦੋਂ ਅਗਲੇ ਚੁਣ ਕਰ ਆਏ ਤਾਂ ਦਿੱਲੀ 'ਚ ਤੁਹਾਡਾ ਸਫਾਇਆ ਹੋ ਗਿਆ। ਸਾਹਿਬ ਸੰਗੜਾ ਸਾਹਿਬ, ਤੁਸੀਂ ਕਹਿੰਦੇ ਹੋ ਸਵਾਲ ਬਦਲਤਾ ਤੁਸੀਂ ਸੰਗੜਾ ਸਾਹਿਬ, ਨਹੀਂ ਤੁਸੀਂ ਇੱਕ ਮਿੰਟ ਨਹੀਂ ਸੰਗੜਾ ਸਾਹਿਬ, ਚਲੋ ਚਿੱਠੀ ਤੇ ਰਹਿੰਦੇ ਆ, ਉਹ ਅਰਵਿੰਦ ਕੇਜਰੀਵਾਲ ਦਾ ਜ਼ਿਕਰ ਕਰਦੇ ਪਏ ਵਾਰ ਵਾਰ। ਸਵਾਲ ਇਹ ਹੈਗਾ, ਤੁਸੀਂ ਕਹਿ ਰਹੇ ਹੋ ਕਾਂਗਰਸ ਕਰਪਟ ਪਾਰਟੀ ਆ, ਦੇਸ਼ ਨੂੰ ਲੁੱਟ ਕੇ ਖਾ ਗਈ, ਤੁਹਾਡੀ ਗੱਲ ਤੇ ਯਕੀਨ ਕਰ ਰਿਹਾ ਮੈਂ, ਪਰ ਸਵਾਲ ਲੈ ਗਿਆ ਉਸੇ ਲੁੱਟੀ ਹੋਈ ਪਾਰਟੀ ਨਾਲ ਤੁਸੀਂ ਜੁੜਨ ਨੂੰ ਕਾਲੇ ਕੋਲ ਪਏ ਸੀਗੇ? ਨਹੀਂ ਅਸੀਂ ਜੁੜਨ ਨੂੰ ਨਹੀਂ ਸੀ, ਨਹੀਂ ਤੁਸੀਂ ਤਾਂ ਵਾਰ ਵਾਰ ਟਵੀਟ ਕਰਦੇ ਪਏ ਸੀਗੇ, ਵਾਰ ਵਾਰ ਤਰਲੇ ਕੱਢਦੇ ਪਏ ਸੀਗੇ। ਨਹੀਂ ਨਹੀਂ ਟੌਪਿਕ ਤਾਂ ਤੁਸੀਂ ਬਦਲਿਆ ਆਪ, ਮੈਂ ਤਾਂ ਤੁਹਾਨੂੰ ਸਵਾਲ ਬੜਾ ਸਿੰਪਲ ਕੀਤਾ ਸੀਗਾ। ਮੈਂ ਜਵਾਬ ਦੇ ਦੇਣਾ, ਕਾਮਨ ਮਿਨੀਮਮ ਪ੍ਰੋਗਰਾਮ, ਕਿਉਂਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ, ਮੋਦੀ ਸਾਹਿਬ ਨੇ ਜੋ ਜਿਸ ਤਰ੍ਹਾਂ ਘੱਟ ਗਿਣਤੀਆਂ ਨੂੰ ਖਤਰੇ 'ਚ ਪਾਇਆ, ਹੋਰ ਧਰਮ ਦੇੜਾ ਸਾਹਿਬ, ਕਰਪਸ਼ਨ ਦੇ ਬੇਸ ਤੇ ਤੁਹਾਡਾ ਅੰਦੋਲਨ ਖੜਾ ਹੋਇਆ ਸੀ, ਪਾਰਟੀ ਬਣੀ ਸੀ, ਉਸੇ ਕਾਂਗਰਸ ਤੁਸੀਂ ਭੰਡਦੇ ਪਏ ਇੱਥੇ ਬੈਠੇ ਤੇ, ਉਸੇ ਕਾਂਗਰਸ ਉਸੇ ਗੱਲ ਹੈ ਤੁਮ ਫਿਰਦੇ ਸੀਗੇ। ਮੈਂ ਕਾਮਨ ਮਿਨੀਮਮ ਪ੍ਰੋਗਰਾਮ ਦੀ ਗੱਲ, ਚਲੋ ਠੀਕ ਹੈ ਠੀਕ ਹੈ ਠੀਕ ਹੈ, ਮੈਂ ਚਲੋ ਠੀਕ ਆ, ਡਿਬੇਟ ਆਪਣੀ ਭਟਕ ਜਾਊਗੀ। ਮੇਰਾ ਸਵਾਲ ਬੜਾ ਸਿੰਪਲ ਸੀਗਾ, ਇਹ ਇੱਕ ਐਮਪੀ ਦੀ ਚਿੱਠੀ ਹੈ ਜਾਂ ਪੰਜਾਬ ਆਪ ਦੇ ਪ੍ਰਧਾਨ ਦੀ ਚਿੱਠੀ ਹੈ? ਦੇਖੋ ਇਹ ਐਮਪੀ ਦੀ ਚਿੱਠੀ ਵੀ ਆ ਤੇ ਪੰਜਾਬ ਦੇ ਪ੍ਰਧਾਨ ਦੀ ਚਿੱਠੀ ਵੀ ਆ ਤੇ ਭਗਵੰਤ ਮਾਨ ਦੀ ਚਿੱਠੀ ਵੀ ਆ। ਤੁਸੀਂ ਦੇਖੋ ਪ੍ਰੈਕਟੀਕਲੀ ਦੇਖੋ ਨਾ, ਇੱਥੋਂ ਕੈਪਟਨ ਅਮਰਿੰਦਰ ਸਿੰਘ ਹੁਣੀ ਇੱਥੇ ਕਾਂਗਰਸ ਪਾਰਟੀ ਜਿੱਤੀ ਆ, ਮੈਂ ਨਹੀਂ ਮੰਨਦਾ, ਇੱਥੋਂ ਕੈਪਟਨ ਅਮਰਿੰਦਰ ਸਿੰਘ ਤੇ ਉਹਨਾਂ ਦੇ ਲਾਰੇ ਜਿੱਤੇ ਆ। ਇਹ 10 ਸਾਲ ਸ਼੍ਰੋਮਣੀ ਅਕਾਲੀ ਦਲ ਨੇ ਰਾਜ ਨਹੀਂ ਕੀਤਾ, ਨਾ ਹੀ ਸ਼੍ਰੋਮਣੀ ਅਕਾਲੀ ਦਲ ਜਿੱਤਿਆ ਆ, ਇਹ ਪ੍ਰਕਾਸ਼ ਸਿੰਘ ਬਾਦਲ ਹੋਣਾਂ ਦੀ ਪਹਿਲੀ ਮਿਹਨਤ ਜਾਂ ਜਿਹੜਾ ਉਹਨਾਂ ਨੇ ਪਹਿਲਾਂ ਕੀਤਾ ਸੀਗਾ ਉਹ ਜਿੱਤਿਆ। ਦਿੱਲੀ 'ਚ ਅਸੀਂ ਕੇਜਰੀਵਾਲ ਦੇ ਮੂੰਹ ਨੂੰ ਜਿੱਤੇ ਆ, ਜੇ ਭਗਵੰਤ ਮਾਨ ਜੀ ਨੇ ਇੰਨਾ ਕੰਮ ਕੀਤਾ ਹੈ, ਉਹਨਾਂ ਨੇ ਇੱਕ ਯਾਨੀ ਕਿ ਪਾਰਟੀਆਂ ਖਤਮ ਹੋ ਗਈਆਂ, ਚਿਹਰੇ ਉੱਪਰ ਆ ਗਏ। ਕੇਪੀ ਜੀ ਮੈਂ ਨਿੱਕਾ ਜਾ ਇੱਥੇ, ਅਨਫੋਰਚੂਨੇਟਲੀ ਸਾਨੂੰ ਐਕਸੈਪਟ ਕਰਨਾ ਪੈਣਾ ਦਿੱਲੀ ਠੀਕ ਠੀਕ ਹੈ, ਰਸਮ ਜੀ ਸੀ, ਇਹ ਹੋਣਾ ਨਹੀਂ ਚਾਹੀਦਾ। ਇਹ ਹਮੇਸ਼ਾ ਕਹਿੰਦੇ ਸੀ ਚਿਹਰੇ ਦੀ ਸਿਆਸਤ, ਨਾ ਅਸੀਂ ਹੋਰ ਵੀ ਕਹਿੰਦੇ ਆ। ਨਹੀਂ ਇੱਕ ਮਿੰਟ, ਮੈਂ ਤੁਹਾਡੇ ਸਵਾਲ ਤੇ ਆਉਂਗਾ, ਮੈਂ ਬਹੁਤ ਸੰਜੀਦਾ ਡਿਬੇਟ ਕਰ ਰਿਹਾ, ਧਿਆਨ ਰੱਖਿਓ ਸੰਗੜਾ ਸਾਹਿਬ। ਰਸਮਜੀਤ ਸਿੰਘ ਇਹ ਹਮੇਸ਼ਾ ਕਹਿੰਦੇ ਚਿਹਰਿਆਂ ਦੀ ਸਿਆਸਤ ਅਸੀਂ ਨਹੀਂ ਕਰਦੇ, ਹੁਣ ਇਹ ਕਹਿ ਰਹੇ ਅਨਫੋਰਚੂਨੇਟਲੀ ਚਿਹਰਿਆਂ ਦੀ ਸਿਆਸਤ ਹਾਵੀ ਹੋ ਰਹੀ ਹੈ। ਉਹ ਤਾਂ ਕਹਿਤਾ ਅਰੋੜਾ ਸਾਹਿਬ ਨੇ ਕਿ ਇੱਥੇ ਕਾਂਗਰਸ ਕੁਛ ਨਹੀਂ ਹੈਗੀ, ਇੱਥੇ ਤਾਂ ਕੈਪਟਨ ਨੇ ਜਿੱਤਿਆ, ਉੱਥੇ ਦਿੱਲੀ ਦੇ ਵਿੱਚ ਕੇਜਰੀਵਾਲ ਜੀ ਨੇ ਜਿੱਤਿਆ, ਹੁਣ ਰਾਹੁਲ ਜਿੱਤੂਗਾ ਜਾਂ ਮੋਦੀ ਜਿੱਤੂਗਾ। ਜਿਹੜੀਆਂ ਗਲਤੀਆਂ ਹਿੰਦੁਸਤਾਨ ਦੀ ਪੋਲੀਟਿਕਸ ਕਰ ਰਹੀ ਆ, ਮੋਦੀ ਜਿਹੜਾ ਜੇ ਨੱਕ 'ਚ ਨਾ ਦਮ ਕਰ ਦਿੱਤਾ ਬਾਅਦ ਵਿੱਚ, ਤਾਂ ਤੁਸੀਂ ਦੱਸਿਓ ਇਸੇ ਮੋਦੀ ਨੇ, ਕਿਉਂਕਿ ਤੁਸੀਂ ਇੰਨਾ ਚਿਹਰੇ ਨੂੰ ਚੜਾ ਦਿਓਗੇ ਤਾਂ ਆਪਣੇ ਲੀਡਰ ਸਾਰੇ ਬਾਹਰ ਹੋ ਗਏ। ਐਤਕੀ ਮੈਨੀਫੈਸਟੋ 'ਚ ਵੀ ਇਕੱਲਾ ਮੋਦੀ ਨਜ਼ਰ ਆਉਂਦਾ, ਪਿਛਲੀ ਵਾਰੀ 4 ਲੀਡਰ ਹੋਰ ਵੀ ਨਾਲ ਸੀਗੇ। ਇਹ ਕੋਈ ਬਹੁਤ ਚੰਗੀ ਟੈਂਡੈਂਸੀ ਨਹੀਂ ਹੈਗੀ ਜੋ ਤੁਸੀਂ ਕਰ ਰਹੇ ਹਾਂ। ਰਹੀ ਗੱਲ ਆਮ ਆਦਮੀ ਦੀ, ਆਮ ਆਦਮੀ 5-star ਹੋਟਲ ਅਸ਼ੋਕਾ ਹੋਟਲ ਤੋਂ ਥੱਲੇ ਰਹਿੰਦਾ ਨਹੀਂ, ਇਹ ਆਮ ਆਦਮੀ ਹੈਗੇ ਆ। ਜਿਹੜੀ ਗੱਲ ਦਾ ਨਾਂ ਦੇ ਥੱਲੇ ਕੋਈ ਡੈਜ਼ਿਗਨੇਸ਼ਨ ਨਹੀਂ ਪਾਇਆ, ਸਭ ਤੋਂ ਖਤਰਨਾਕ ਇਹ ਗੱਲ ਹੈ ਕਿ ਮੇਰਾ ਨਾਂ ਜਿਵੇਂ ਰੱਬ ਕੋਈ ਹੋਵੇ, ਰੱਬ ਦਾ ਕੋਈ ਡੈਜ਼ਿਗਨੇਸ਼ਨ ਨਹੀਂ, ਰੱਬ ਕੋਈ ਪ੍ਰਧਾਨ ਨਹੀਂ, ਉਹ ਸਰਵ ਵਿਆਪੀ, ਸਭ ਤੋਂ ਉੱਤਮ, ਸਭ ਤੋਂ ਪਾਵਰਫੁਲ, ਆਲ ਮਾਈਟੀ ਹੈਗਾ। ਜਿੱਥੇ ਉਹਦੀ ਉਂਗਲੀ ਚਲੇ ਜਾਊ ਉਹ ਸਾਰਾ ਕੁਝ ਹੋ ਜਾਊ। ਇਹ ਰੱਬ ਬਣ ਦੀਆਂ ਕੋਸ਼ਾਂ ਆ ਇਹੋ ਜਿਹਾ। ਤੁਸੀਂ ਕਿਉਂ ਪਾਰਟੀਆਂ ਦੇ ਉੱਪਰ ਬੰਦੇ ਨੂੰ ਬੰਦਾ ਆ ਭਾਈ ਜਾਂ ਉਹ ਪਾਰਟੀ ਪ੍ਰਧਾਨ? ਬਿਲਕੁਲ ਤੁਹਾਡਾ ਸਵਾਲ ਇਹ ਬਹੁਤ ਅਹਿਮ ਸਵਾਲ ਆ, ਸਾਰੀ ਚਿੱਠੀ ਦੀ ਕਰੂਸ਼ੀਅਲ ਗੱਲੇ ਆ। ਉਹ ਤੂੰ ਹੈ ਕੌਣ? ਨਾ ਤਾਂ ਭਗਵੰਤ ਦਾ, ਜਗਵੰਤ ਵੀ ਹੋ ਸਕਦਾ ਸੀਗਾ, ਕੁਛ ਹੋਰ ਵੀ ਹੋ ਸਕਦਾ ਸੀ, ਬਟ ਹੂ ਟੂ ਹੂਮ ਡੂ ਯੂ ਰਿਪ੍ਰਜੈਂਟ? ਤੁਸੀਂ ਪੰਜਾਬ ਦੀ, ਹਿੰਦੁਸਤਾਨ ਦੀ ਪਾਰਲੀਮੈਂਟ ਦੇ ਵਿੱਚ ਐਜ਼ MP ਨੂੰ ਰਿਪ੍ਰਜੈਂਟ ਕਰ ਰਹੇ ਆ, ਡੈਮੋਕ੍ਰੇਟਿਕ ਜਿਹੜਾ ਇੰਸਟੀਟਿਊਸ਼ਨ ਹੈ ਉਹਨੂੰ ਰਿਪ੍ਰਜੈਂਟ ਕਰ ਰਹੇ ਆ, ਜਾਂ ਤੁਸੀਂ ਪਾਰਟੀ ਦੇ ਪ੍ਰਧਾਨ ਦੇ ਤੌਰ 'ਤੇ ਕਰ ਰਹੇ? ਭਗਵੰਤ ਮਾਨ ਸਾਰੇ ਦੇ ਉੱਪਰ ਹੋ ਗਿਆ।
ਇਹ ਜਿਹੜੀ ਖਤਰਨਾ ਨਹੀਂ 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 ਤੁਸੀਂ ਇਹਦੇ ਮੀਨਿੰਗ ਸਮਝੋ ਮੇਰਾ ਵੀਰ, ਮੈਂ ਕਿਸੇ ਨੂੰ ਦੋਸ਼ ਨਹੀਂ ਦੇ ਰਿਹਾ, ਤੁਸੀਂ ਕੱਢ ਰਹੇ ਹੋ ਮੀਨਿੰਗ ਹੈ ਇਹ, ਮੀਨਿੰਗ ਹੈ ਇਹ, ਇੱਕ ਵਲੰਟੀਅਰ ਨੇ ਭਗਵੰਤ ਮਾਨ ਨੇ ਮਤਲਬ ਇਹ ਹੈ, ਮੈਂ ਜਵਾਬ ਦੇਤਾ, ਭਗਵੰਤ ਮਾਨ ਨੇ ਇੱਕ ਵਲੰਟੀਅਰ ਦੇ ਤੌਰ ਤੇ ਚਿੱਠੀ ਲਿਖੀ ਆ, ਉਹ ਪ੍ਰਧਾਨ ਵੱਲੋਂ ਵੀ ਆ, ਭਗਵੰਤ ਮਾਨ ਵੱਲੋਂ ਵੀ ਆ, ਡੈਜ਼ਿਗਨੇਸ਼ਨ ਕਿਉਂ ਨਹੀਂ ਪਾਇਆ ਉਹਦੇ ਚ, ਇੱਕ ਡਿਗ ਨਾਟ ਅ ਬਿਗ ਡੀਲ, ਨਹੀਂ ਨਹੀਂ ਇੱਕ ਮਿੰਟ ਦੱਸਿਓ ਤੁਹਾਨੂੰ ਮੈਂ ਕੀ ਕਹਿੰਦਾ ਖਤਰਾ ਇਹਦੇ ਚ, ਸੰਗੇੜਾ ਜੀ ਤੁਸੀਂ ਇਹ ਸੋਚੋ ਜਿਹੜਾ ਬੰਦਾ ਭਗਵੰਤ ਮਾਨ ਨੂੰ ਮੰਨ ਲਓ ਨਹੀਂ ਜਾਣਦਾ, ਉਹਨੇ ਚਿੱਠੀ ਕੱਢਤੀ, ਉਹ ਸਮਝੂਗਾ ਯਾਰ ਮੇਰੇ ਪਿੰਡ ਵਾਲਾ ਭਗਵੰਤ ਮਾਨ ਆ, ਇਹ ਕਿਹੜਾ ਉਹਨੂੰ ਕੀ ਗੱਲ ਹੋ ਗਈ ਆ, ਕਿਹੜੀ ਗੱਲ ਆ, ਭਗਵੰਤ ਮਾਨ ਰੱਬ ਨਹੀਂ ਕਿ ਹਰ ਬੰਦਾ ਦੁਨੀਆ ਦਾ ਉਹਨੂੰ ਪਹਿਲਾਂ ਹੀ ਜਾਣਦਾ, ਇਸ ਕਰਕੇ ਜਿੱਥੇ ਭਗਵੰਤ ਮਾਨ ਦਾ ਨਾਂ ਚਲੇ ਗਿਆ ਉਹ ਆਟੋਮੈਟਿਕਲੀ ਉਹਨੂੰ ਸਮਝ ਲੱਗੂਗੀ ਕਿ ਕੌਣ ਆ। ਇੱਕ ਛੋਟਾ ਹੋਰ ਬ੍ਰੇਕ ਲੈ ਲਾ, ਮੈਂ ਪੂਰਾ ਮੌਕਾ ਦਊਂਗਾ ਤੁਹਾਨੂੰ ਸਾਰਿਆਂ ਨੂੰ, ਇੱਕ ਹੋਰ ਛੋਟਾ ਬ੍ਰੇਕ ਲੈਣਾ, ਬ੍ਰੇਕ ਤੋਂ ਵਾਪਸ ਆਵਾਂਗੇ, ਇੱਕ ਵੱਖਰੀ ਤਰ੍ਹਾਂ ਦੀ ਚਰਚਾ ਹੈਗੀ ਆ ਕਿਉਂਕਿ ਚਿਹਰਿਆਂ ਦੀ ਸਿਆਸਤ ਦੇ ਵਿੱਚ ਅਸੀਂ ਉਲਝਦੇ ਪਏ ਹਾਂ ਅਤੇ ਉਸ ਚਿਹਰਿਆਂ ਦੀ ਸਿਆਸਤ ਨੇ ਬਹੁਤ ਜ਼ਿਆਦਾ ਫਾਇਦਾ ਵੀ ਨਹੀਂ ਦਿੱਤਾ ਹੈਗਾ ਅਤੇ ਬਹੁਤ ਵੱਡਾ ਨੁਕਸਾਨ ਵੀ ਕੀਤਾ ਹੈਗਾ। ਇਹ ਸਾਰੇ ਸਵਾਲਾਂ ਨੂੰ ਨਾਲ ਲੈ ਕੇ ਚੱਲਣਾ ਪਵੇਗਾ, ਇਕੱਲੇ ਆਮ ਆਦਮੀ ਪਾਰਟੀ ਦਾ ਸਵਾਲ ਨਹੀਂ ਹੈਗਾ ਗਾ, ਸਵਾਲ ਇਸ ਮੁਲਕ ਦੇ ਵਿੱਚ ਜਿਹੜੀ ਸਿਆਸਤ ਚੱਲ ਰਹੀ ਹੈ ਉਹ ਸਾਰੀ ਸਿਆਸਤ 'ਤੇ ਸਵਾਲ ਹੈਗਾ ਕਿ ਚਿੱਠੀ ਅਤੇ ਚਿਹਰੇ 'ਚ ਫਸੀ ਆ। ਬ੍ਰੇਕ ਤੋਂ ਵਾਪਸ ਆ ਰਹੇ ਹਾਂ, ਤੁਹਾਡੇ ਕੋਈ ਪੁੱਛ ਰਹੇ ਸਵਾਲ, ਅਸੀਂ ਇਹ ਪੁੱਛ ਰਹੇ ਹਾਂ ਕਿ ਮਿਸ਼ਨ 2019 ਲਈ ਪੰਜਾਬ ਆਪਦਾ ਮਿਸ਼ਨ ਮਾਨ ਹੋਵੇਗਾ ਕਾਮਯਾਬ। ਚੰਦ ਸਿੰਘ ਬਰਾੜ, ਅਕਾਲੀ ਦਲ ਕੋਲ ਵੀ ਬਾਦਲ ਪਰਿਵਾਰ ਤੋਂ ਇਲਾਵਾ ਹੋਰ ਕੀ ਲੀਡਰ ਨੇ? ਦੇਖੋ ਇਹ ਗੱਲ ਤੁਸੀਂ ਕਹਿ ਲਓ ਕਿ ਉਹ ਲੀਡਰ ਨਹੀਂ ਹੈ, ਲੀਡਰਾਂ ਦੇ ਨਾਲ ਹੀ ਪਾਰਟੀ ਚੱਲਦੀ ਹੈ। ਨਹੀਂ ਇਹ ਆਪ ਕਹਿ ਰਹੇ ਆ ਵੀ ਇੱਕ ਬਾਦਲ ਚਿਹਰਾ ਇਹਨਾਂ ਕੋਲੇ, ਉਹਨਾਂ ਕੋਲੇ ਰਾਹੁਲ ਗਾਂਧੀ ਚਿਹਰਾ, ਜਾਂ ਇਕੱਲਾ ਬਾਦਲ ਸਾਹਿਬ ਜਿਹੜੇ ਆ ਉਹ ਇਕੱਲਾ ਸਾਡੇ ਪੰਜਾਬ ਲਈ ਨਹੀਂ, ਉਹ ਹਿੰਦੁਸਤਾਨ ਲਈ ਬਹੁਤ ਵੱਡਾ ਚਿਹਰਾ ਕਿਉਂਕਿ ਉਹਨਾਂ ਨੇ 60-65 ਸਾਲ ਜ਼ਿੰਦਗੀ ਦੇ ਆਪਦੇ ਪੋਲੀਟਿਕਸ ਦੇ ਵਿੱਚ ਲਾਏ ਆ। ਪਰ ਆਪਾਂ ਚਿੱਠੀ ਦੀ ਗੱਲ ਕਰੀਏ, ਕਾਹਨੂੰ ਹੋਰ ਪਾਸੇ ਤੁਰੇ ਫਿਰਦੇ ਹਾਂ? ਪਹਿਲੇ ਪਹਿਰੇ 'ਚ ਇੱਕ ਗੱਲ ਮੈਥੋਂ ਰਹਿ ਗਈ ਸੀ, ਇਹ ਕਹਿੰਦੇ ਸੀ ਛੱਡ ਕੇ ਚਲੇ ਗਏ, ਮੇਰਾ ਸਵਾਲ ਹੈ ਕਿ ਛੱਡ ਕੇ ਚਲੇ ਗਏ ਜਾਂ ਭਜਾ 'ਤੇ? 13 MP ਲੜੇ ਸੀ ਪਿਛਲਿਆਂ 'ਚੋਂ, 3 ਰਹਿ ਗਏ, 10 ਇਹਨਾਂ ਦੇ ਕੋਲੋਂ ਹੈ ਨਹੀਂ ਗੇ, ਕੋਈ ਕਿੱਧਰ ਹੈ ਅਤੇ ਕੋਈ ਕਿੱਧਰ ਹੈ। ਇੱਕ ਪਹਿਰਾ ਨੰਬਰ 3 'ਤੇ ਮੈਂ ਗੱਲ ਖਤਮ ਕਰ ਗਿਆ ਸੀ, ਚੌਥੇ 'ਚ ਇਹਨਾਂ ਨੇ ਬੜੀ ਵੱਡੀ ਆਪਦੇ ਜਿਹੜੇ ਪ੍ਰਾਪਤੀ ਦੱਸੀ ਹੈ ਕਿ ਬਹੁਤ ਸਾਰੇ ਮੁੰਡੇ ਮੈਂ ਬਾਹਰੋਂ ਲਿਆਂਦੇ, ਜਿਹੜੇ ਬਾਹਰੋਂ ਲਿਆਂਦੇ ਉਹ ਤਾਂ ਦੱਸਤੇ, ਬਾਹਰੋਂ ਜਿਹੜਾ ਫੰਡਾਂ ਦੇ ਰੂਪ 'ਚ ਫੰਡ ਆਇਆ ਸੀ ਉਹ ਨਹੀਂ ਦੱਸਿਆ, ਕਿਤੇ ਜ਼ਿਕਰ ਨਹੀਂ ਕੀਤਾ। ਬਾਹਰੋਂ ਜਿਹੜੇ ਮੁੰਡਿਆਂ ਨੇ ਟਿਕਟਾਂ ਲੈ ਲੈ ਕੇ ਤੁਹਾਨੂੰ ਇਹਨੂੰ ਭੇਜਦੇ ਰਹੇ ਆ ਤੇ ਤਾਂ ਮੁੰਡੇ ਆਉਂਦੇ ਰਹੇ, ਸਿਰਫ ਇਹਨੂੰ ਕਹਿੰਦੇ ਸੀ ਏਅਰਪੋਰਟ ਤੇ ਡੀਪ ਕਰ ਰਿਹਾ ਕਿਉਂਕਿ ਤੁਹਾਡਾ ਫੰਡ ਘਟ ਗਿਆ ਸੀ। ਤੁਸੀਂ ਕੇਪੀ ਜੀ ਨਾਲ ਤੁਸੀਂ ਗੱਲ ਨਹੀਂ, ਬਰਾੜ ਸਾਹਿਬ ਇਹ ਸਵਾਲ ਤਾਂ ਹੈਗਾ ਨਾ, ਤੋੜ ਦਿੰਦੇ ਹੋ ਤੁਸੀਂ NRI ਵੇਖ ਦੇ, NRI ਵੇਖ ਦੇਖਦੇ ਰਹੇ ਹੋ ਤੁਸੀਂ, ਤੁਹਾਡੇ ਕੋਲ ਤਾਂ ਸਾਰਾ ਸਾਫ ਹੁੰਦਾ ਬਰਾੜ ਸਾਹਿਬ, ਇੱਕ ਬੇਨਤੀ ਤੁਸੀਂ ਦੇਖ ਕੇ ਇੱਕ ਚੀਜ਼ ਦਾ ਸਾਫ ਰੱਖਦੇ ਹੋ ਪ੍ਰਵਾਸੀ ਭਾਰਤੀ, ਮੇਰੀ ਇੱਕ ਬੇਨਤੀ ਸੁਣ ਲਓ, ਅਸੀਂ ਕਿਸੇ ਵੀ NRI ਦੇ ਕੋਲੋਂ ਕਦੇ ਕੋਈ ਫੰਡ ਨਹੀਂ ਲਿਆ, ਨਾ ਹੀ ਕੋਈ ਸਾਡੇ ਅਫੀਸ਼ੀਅਲ ਤੌਰ ਤੇ ਪਾਰਟੀ ਦੇ ਵਿੱਚ ਕੋਈ ਫੰਡ ਆਇਆ ਨਾ, ਅਫੀਸ਼ੀਅਲ ਨਾ ਅਨਅਫੀਸ਼ੀਅਲੀ, ਮੈਂ ਤੁਹਾਨੂੰ ਪੰਜਾਬੀ ਦੱਸਦਾ, ਸਾਡੇ ਨਾਲ ਤਾਂ ਵਿਚਾਰੇ ਪਤਾ ਨਹੀਂ ਕਿਉਂ ਰੁੱਸੇ ਹੀ ਰਹਿੰਦੇ ਆ, ਸਾਡੇ ਜਿਹੜੇ ਚੰਦ ਲੋਕ ਅਹੁਦੇਦਾਰ ਹੈਗੇ ਉਹ ਹੈਗੇ ਆ, ਬਾਕੀ ਤਾਂ ਇਹੋ ਜਿਹੀਆਂ ਗਲਤ ਫਹਿਮੀਆਂ 'ਚ ਫਸ ਜਾਂਦੇ ਆ, ਉਹ ਹੁਣ ਨਵਾਂ ਖਹਿਰੇ ਨੇ ਬਗਲੀ ਚੱਕੀ ਹੋਈ ਆ। ਚੱਲ ਖਬ ਛੱਡੋ ਇਸ ਗੱਲ ਤੋਂ, ਮੇਰੇ ਕਹਿਣ ਦਾ ਮਤਲਬ ਆ, ਮੈਂ ਹੋਰ ਪਾਸੇ ਗੱਲ ਕਰ ਰਿਹਾ ਕਿ ਉਹ ਟਿਕਟਾਂ ਵੀ ਉੱਥੇ ਬੈਠੇ NRI ਭਰਾ ਖਰੀਦ ਕੇ ਭੇਜਦੇ ਸੀ, ਸਾਰੇ ਪ੍ਰਬੰਧ ਵੀ ਉੱਥੋਂ ਉਹ ਕਰਕੇ ਭੇਜਦੇ ਸੀ, ਇਕੱਲਾ ਇਹਨੂੰ ਏਅਰਪੋਰਟ 'ਤੇ ਰਿਸੀਵ ਕਰਨ ਭੇਜਦੇ ਸੀ, ਉਹਨਾਂ ਨੇ ਬਾਅਦ 'ਚ ਲਾਹਨਤਾਂ ਪਾਈਆਂ, ਗਾਲਾਂ ਤੱਕ ਕੱਢੀਆਂ ਕਿ ਤੂੰ ਕੰਜਰਾ ਸਾਡਾ ਨਾਂ ਤਾਂ ਲੈ ਲਿਆ ਕਰ, ਮੈਂ ਮਾਫ਼ੀ ਚਾਹੁੰਦਾ ਕਿਉਂਕਿ ਇਹ ਸ਼ਬਦ ਉਹ ਵਰਤਦੇ ਆ ਜਦੋਂ ਸੋਸ਼ਲ ਮੀਡੀਆ 'ਤੇ ਬੋਲਦੇ ਆ ਕਿ ਤੂੰ ਸਾਡਾ ਨਾਂ ਤਾਂ ਲੈ ਲਿਆ ਕਰ ਵੀ ਅਸੀਂ ਬਾਹਰੋਂ ਸਪੋਰਟ ਕੀਤੀ ਹੈ ਅਤੇ ਅਸੀਂ ਤੈਨੂੰ ਭੇਜਿਆ, ਇਹ ਇਹਨਾਂ ਨੇ ਨਾਂ ਤੱਕ ਨਹੀਂ ਲਏ। ਕੱਲ੍ਹ ਮੇਰਾ ਵੀਰ ਇੱਕ ਹੋਰ ਲਾਈਵ ਹੋਇਆ ਬੈਠਾ ਸੀ, ਉਹਨੇ ਕਿਹਾ ਵੀ ਤੂੰ ਕਹਿੰਦਾ ਮੇਰੇ ਕੋਲ ਪੈਸੇ ਨਹੀਂ, ਝੋਲੀ ਅੱਡੀ ਫਿਰਦਾ, ਤੈਨੂੰ ਇੰਨੇ ਟੈਂਪੂ ਲੈ ਕੇ ਦਿੱਤੇ, ਇੰਨੀਆਂ LCD ਲੈ ਕੇ ਦਿੱਤੀਆਂ, ਇੰਨਾ ਕੁਛ ਆਹ ਲੈ ਕੇ ਦਿੱਤਾ, ਉਹ ਤੂੰ ਕਿੱਥੇ ਖਾ ਗਿਆ? ਉਹਦਾ ਵੀ ਕੋਈ ਜਵਾਬ ਨਹੀਂ। ਲੱਖਾਂ ਕਰੋੜਾਂ ਰੁਪਈਆ ਜਿਹੜੇ ਫੰਡ ਆਏ ਉਹਨਾਂ ਦੀ ਤੁਸੀਂ ਗੱਲ ਛੱਡ ਦਿਓ। ਪਹਿਰਾ ਨੰਬਰ 5 ਦੇ ਵਿੱਚ ਲਿਖੀ ਹੈ ਬੜੀ ਵੱਡੀ ਗੱਲ, ਮੈਨੂੰ ਤਾਂ ਬੜਾ ਹਾਸਾ ਆਇਆ ਕਿ ਦਿੱਲੀ 'ਚ ਅਰਵਿੰਦ ਕੇਜਰੀਵਾਲ ਸਾਹਿਬ ਨੇ 24 ਘੰਟੇ ਬਿਜਲੀ ਕਰਤੀ, ਉਹ ਭਲੇ ਉਹ ਮਾਨਸੋ, ਜੇ ਦੇਸ਼ ਦੀ ਰਾਜਧਾਨੀ 'ਚ 24 ਘੰਟੇ ਬਿਜਲੀ ਨਹੀਂ ਹੋਊਗੀ ਫਿਰ ਕਿੱਥੇ ਹੋਊਗੀ? ਇਹ ਤਾਂ ਸਾਡੇ ਵਰਗੇ ਤਾਂ ਕਹਿਣ ਵੀ 6201 ਮੈਗਾਵਾਟ ਸੀ ਜਦੋਂ ਦੀ ਆਜ਼ਾਦੀ ਤੋਂ ਬਾਅਦ,
ਤੇ ਅਸੀਂ ਦੁੱਗਣੀ ਕਰਤੀ 13000 ਮੈਗਾਵਾਟ ਤੁਸੀਂ ਪੰਜਵੇਂ ਪੈਰੇ ਤੇ ਆ ਰਹੇ ਹੋ ਮੈਂ ਅਖੀਰਲੇ ਪੈਰੇ ਤੇ ਆ ਰਿਹਾ ਸਿੱਧਾ ਨਹੀਂ ਨਹੀਂ ਪਹਿਲਾਂ ਮੈਨੂੰ ਮੇਰੇ ਸਾਹਮਣੇ ਉਹ ਬੀਜ ਨਾਲ ਜੁੜਿਆ ਹੋਇਆ ਬਰਾੜ ਸਾਹਿਬ ਬਿਜਲੀ ਨਾਲ ਜੁੜਿਆ ਬਰਾੜ ਸਾਹਿਬ ਬਿਜਲੀ ਨਾਲ ਜੁੜਿਆ ਹੋਇਆ ਉਹ ਕਹਿ ਰਿਹਾ ਸੀ ਉਹ ਕਹਿ ਰਿਹਾ ਬਿਜਲੀ ਅੰਦੋਲਨ ਅਸੀਂ ਛੇੜਿਆ ਪੰਜਾਬ ਵਿੱਚ ਬਿਜਲੀ ਮਹਿੰਗੀ ਤੁਹਾਡੀ ਵਜ੍ਹਾ ਕਰਕੇ ਹੋਈ ਆ ਦੱਸਦਾ ਕੋਈ ਨਹੀਂ ਦੱਸਦਾ ਇਹ ਜਿਹੜੇ ਮਰਜ਼ੀ ਅੰਦੋਲਨ ਛੇੜ ਲੈਣ ਧਰਤੀ ਤੇ ਸਭ ਇਹਨਾਂ ਦਾ ਕੰਮ ਨਿਬੜ ਗਿਆ ਉਸ ਤੋਂ ਬਾਅਦ 6 ਨੰਬਰ ਪਹਿਰੇ ਦੇ ਵਿੱਚ ਇਹਨਾਂ ਨੇ ਬੜਾ ਕਿਹਾ ਕਿ ਕੈਪਟਨ ਸਾਹਿਬ ਨੇ ਆਹ ਵਾਅਦਾ ਕੀਤਾ ਸੀ ਆਹ ਵਾਅਦਾ ਕੀਤਾ ਸੀ ਵੀ ਕਿਉਂ ਨਹੀਂ ਪੂਰਾ ਕੀਤਾ ਅਸੀਂ ਵੀ ਕਹਿੰਦੇ ਹਾਂ ਵੀ ਕਿਉਂ ਨਹੀਂ ਕੀਤਾ ਇਹ ਤਾਂ ਜਾਇਜ਼ ਮੰਗ ਹੈਗੀ ਆ ਪਰ ਇਹ ਤਾਂ ਇੱਕ ਬੰਦਾ ਖੜਾ ਹੋ ਕੇ ਵਿਧਾਨ ਸਭਾ 'ਚ ਜਾਂ ਬਾਹਰ ਦੱਸ ਦੇ ਵੀ ਇਹਨਾਂ ਨੇ ਇਦੋਂ ਵੱਡੇ ਵਾਅਦੇ ਕੀਤੇ ਸੀ ਇਹਨਾਂ ਨੇ ਕਿਵੇਂ ਪੂਰੇ ਕਰਨੇ ਸੀ ਪੰਜਾਬ ਦੇ ਲੋਕਾਂ ਨੂੰ ਫਾਰਮੂਲਾ ਮਿਲ ਜੇ ਤਾਂ ਸਰਕਾਰ ਤੋਂ ਆਪਾਂ ਲੈਣ ਜੋਗਰੇ ਹੋ ਜਾਈਏ ਵੀ ਭਾਈ ਤੁਸੀਂ ਕਿਵੇਂ ਦੇਣਾ ਸੀ ਇਸੇ ਤਰ੍ਹਾਂ ਜਿਹੜੀ ਅੱਗੇ ਇਹਨਾਂ ਨੇ ਕਿਹਾ ਵੀ ਕੈਪਟਨ ਸਾਹਿਬ ਨੇ ਝੂਠ ਬੋਲ ਕੇ ਵੋਟ ਲਈ ਹੈ ਪੈਰਾ ਨੰਬਰ 7 ਦੇ ਵਿੱਚ ਇਦੋਂ ਵੱਡੇ ਵੱਡੇ ਝੂਠ ਤੁਸੀਂ ਮਾਰੇ ਵੀ ਅਸੀਂ ਆਹ ਕਰ ਦਿਆਂਗੇ ਅਸੀਂ ਆਹ ਕਰ ਦਿਆਂਗੇ ਤਾਂ ਉਸੇ ਤੋਂ ਉਹੀ ਤਰੀਕੇ ਨਾਲ ਕੈਪਟਨ ਸਾਹਿਬ ਨੇ ਮਾਰੇ ਵੀ ਜੇ ਭਲਿਓ ਮਾਨਸੋ ਤੁਹਾਡੇ ਕੋਲ ਕੋਈ ਫਾਰਮੂਲਾ ਹੈਗਾ ਪੂਰਾ ਕਰਨ ਦੇ ਲਈ ਕਿਰਪਾ ਕਰਕੇ ਦੱਸ ਦਿਓ ਤੇ ਤਾਂ ਕਿ ਪੰਜਾਬ ਦੀ ਜਨਤਾ ਸੌਖੀ ਹੋ ਜੇ ਇੱਕ ਗੱਲ ਅਮਨ ਅਰੋੜਾ ਜੀ ਨੇ ਕਹੀ ਸੀ ਵੀ ਇਹ ਮਾਫੀਆ ਨਹੀਂ ਸੁਣਿਆ ਫਲਾਨਾ ਨਹੀਂ ਸੁਣਿਆ 3-4 ਤਾਂ ਤੁਹਾਡੇ ਮੰਤਰੀ ਫਸ ਗਏ ਦਿੱਲੀ ਦੇ ਵਿੱਚ ਕਈ ਤੁਹਾਡੇ MLA ਫਸ ਗਏ ਆ ਤੇ ਤੁਹਾਡੀਆਂ 2 ਰਾਜਾ ਸਭਾ ਦੀਆਂ ਟਿਕਟਾਂ ਵੇਚੀਆਂ ਸਾਰਾ ਕੁਝ ਸਾਹਮਣੇ ਆ ਗਿਆ ਕਿਉਂ ਨਹੀਂ ਅੰਨਾ ਹਜ਼ਾਰੇ ਨੂੰ ਮਿਲੀ ਕਿਉਂ ਨਹੀਂ ਪ੍ਰਸ਼ਾਂਤ ਭੂਸ਼ਣ ਨੂੰ ਮਿਲੀ ਕਿਉਂ ਨਹੀਂ ਜੋਗਿੰਦਰ ਯਾਦਵ ਨੂੰ ਮਿਲੀ ਕਿਉਂ ਨਹੀਂ ਕੁਮਾਰ ਵਿਸ਼ਵਾਸ ਨੂੰ ਮਿਲੀ ਤਾਂ ਸੀਗਾ ਆਮ ਆਦਮੀ ਨੂੰ ਕਹਿੰਦੇ ਵੀ ਜੇ ਇਹਨਾਂ ਚੋਂ ਕੋਈ ਰਾਜਾ ਸਭਾ ਗਿਆ ਹੁੰਦਾ ਤੇ ਵਪਾਰੀਆਂ ਨੂੰ ਵੇਚ ਕੇ ਤੇ ਸਾਰਾ ਕੁਝ ਸਾਹਮਣੇ ਹੀ ਆ ਕਰਪਸ਼ਨ ਵਾਲੇ ਦੀ ਪਿੱਛੇ ਰਹਿ ਗਈ ਉਹਨਾਂ ਸਿੰਘ ਰਠੌਰ ਉਹਨਾਂ ਸਿੰਘ ਰਠੌਰ ਬਿਜਲੀ ਵਾਲਾ ਸਵਾਲ ਇਹਨਾਂ ਨੇ ਤਾਂ ਲਿੱਤਾ ਨਹੀਂ ਗਾ ਮੈਂ ਤੁਹਾਨੂੰ ਜ਼ਰੂਰ ਪੁੱਛਣਾ ਚਾਹੁੰਦਾ ਕੋਰਾ ਸਿੰਘ ਰਠੌਰ ਇਹ ਬਿਜਲੀ ਦਾ ਮੁੱਦਾ ਜਿਹੜਾ ਆਮ ਲੋਕਾਂ ਨਾਲ ਜੁੜਿਆ ਹੋਇਆ ਉਸ ਦਾ ਤੁਸੀਂ ਕੋਈ ਜ਼ਿਕਰ ਹੀ ਨਹੀਂ ਕਰਨਾ ਚਾਹੁੰਦੇ ਤੁਸੀਂ ਭਗਵੰਤ ਮਾਨ ਨੂੰ ਟਾਰਗੇਟ ਜ਼ਰੂਰ ਕਰ ਰਹੇ ਹੋ ਕੁਮਰਤ ਸਿੰਘ ਰਠੌਰ ਮੈਂ ਜਵਾਬ ਅਗਲੇ ਵਾਰੀ ਤੇ ਦੇਵਾਂਗਾ ਜੀ ਪੁਰਾਣੇ ਸਾਰੇ ਦੋਸ਼ ਲਾਈ ਜਾਂਦੇ ਇਹਨਾਂ ਦੀ ਸਰਕਾਰ ਆ ਬਰਾੜ ਸਾਹਿਬ ਦੀ ਆਪਣਾ ਭਾਈਵਾਲ ਪਾਰਟੀ ਦੀ ਦਿੱਲੀ 'ਚ ਜੇ ਫੰਡਾਂ ਦੀ ਹੇਰਾਫੇਰੀ ਹੋਈ ਆ ਤੁਸੀਂ ਇਨਕੁਆਇਰੀ ਕਰਾਓ ਹਾਂਜੀ ਉਹ ਸਾਰਾ ਜੋ ਕੁਝ ਪਹਿਲਾਂ ਝੂਠ ਮਾਰਿਆ ਹੋਇਆ ਨਾ ਉਹੀ ਬਾਰ ਬਾਰ ਮਾਰੀ ਜਾਂਦੇ ਸੰਗਠਨ ਵਾਪਸ ਆ ਗੱਲ ਉਹ ਇਸ ਮੁੱਦੇ ਤੇ ਕਰੋ ਕਿਸੇ ਦੇ ਬਿਜਲੀ ਅੰਦੋਲਨ ਇਸ ਮੁੱਦੇ ਦੀ ਗੱਲ ਬਿਜਲੀ ਅਸੀਂ ਕੀ ਦੱਸਣਾ ਸਾਡੇ ਕੋਲ ਫਾਰਮੂਲਾ ਹੈਗਾ ਅਸੀਂ ਪਾਵਰ ਚਾਹੁੰਦੇ ਤਾਂ ਹੀ ਸੁਧਾਰ ਕਰਦੇ ਬਿਨਾਂ ਸਰਕਾਰ 'ਚ ਬੈਠਿਆ ਅਸੀਂ ਕਿੱਦਾਂ ਸੁਧਾਰ ਕਰ ਸਕਦੇ ਆ ਰਿਹਾ ਤੁਸੀਂ ਵੀ ਤਾਂ ਉਹਨਾਂ ਹੀ ਝੂਠ ਬੋਲਿਆ ਸੀ ਨਾ ਕੋਈ ਝੂਠ ਨਹੀਂ ਬੋਲਿਆ ਕੁਦਰਤੀ ਗੱਲ ਹੈ ਤੁਹਾਡਾ ਮੈਨੀਫੈਸਟੋ ਤੇ ਇਹਨਾਂ ਦਾ ਬਰਾਬਰ ਦਾ ਮੈਨੀਫੈਸਟੋ ਫਿਰ ਦੱਸ ਦਿਓ ਅਸੀਂ ਅੱਜ ਵੀ ਉੱਥੇ ਖੜੇ ਆ ਅਸੀਂ ਤੁਹਾਡਾ 33000 ਕਰੋੜ ਤੁਸੀਂ ਕਰ ਜਾਓ ਨਾਲੇ ਵਾਪਸ ਦਿੱਲੀ ਦੇ ਵਿੱਚ ਸਾਰਾ ਕੁਝ ਕਰਤਾ ਵਾਪਸ ਆ ਕੀਤਾ ਯਾਰ ਦਿੱਲੀ 25 ਪੈਸੇ ਦੀ ਦੋਨਾਂ ਪਾਰਟੀਆਂ ਦੀ ਲੜਾਈ ਦੀ ਵਜ੍ਹਾ ਕਰਕੇ ਆਮ ਆਦੀ ਬਿੱਲੀ ਕਿੰਨੀ ਸਸਤੀ ਆ ਬਿੱਲੀ ਸਸਤੀ ਕਰਕੇ ਇੱਕ ਮਿੰਟ ਪਲੀਜ਼ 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 ਇੱਕ ਮਿੰਟ ਸੰਗੜਾ ਸਾਹਿਬ ਤੁਹਾਡੇ ਦੋਨਾਂ ਪਾਰਟੀ ਲੜਾਈ ਦੀ ਵਜ੍ਹਾ ਕਰਕੇ ਆਮ ਆਦੀ ਦਾ ਮੁੱਦਾ ਗਾਇਬ ਹੋ ਰਿਹਾ ਮੈਂ ਦੱਸਦਾ ਇੱਕ ਮਿੰਟ ਪਲੀਜ਼ ਪੰਜਾਬ ਵਿੱਚ ਬਿਜਲੀ ਬਹੁਤ ਮਹਿੰਗੀ ਹੈ ਤਾਂ ਬਹੁਤ ਵੱਡਾ ਮੁੱਦਾ ਤੁਸੀਂ ਮਾਨ ਸਾਹਿਬ ਦੀ ਸ਼ਰਾਬ ਦੀ ਗੱਲ ਤਾਂ ਮਿੰਟ ਚੱਕ ਲਈ ਜਿਹੜੀ ਬਿਜਲੀ ਤੁਸੀਂ ਲੋਕਾਂ ਨੂੰ ਮਹਿੰਗੀ ਦੇ ਰਹੇ ਹੋ ਉਹਦੀ ਤੁਸੀਂ ਗੱਲ ਹੀ ਨਹੀਂ ਕਰਨਾ ਚਾਹ ਰਹੇ ਦੇਖੋ ਗੱਲ ਇਹ ਹੈ ਕਿ ਜਿਹੜੀ ਗੱਲ ਤੁਸੀਂ ਕਹਿਣਾ ਚਾਹੁੰਦੇ ਵੀ ਇਹਨਾਂ ਨੇ 200 ਯੂਨਿਟ ਜਿਹੜੇ ਬਿਜਲੀ ਦੇ ਆ ਕਹਿੰਦੇ ਦਿੱਲੀ 'ਚ ਅਸੀਂ ਮੁਫ਼ਤ ਦਿੱਤੇ ਹਾਂ 2-3 ਮੁੱਦੇ ਮੈਂ ਵੀ ਹੁਣੀ ਚਿੱਠੀ ਪੜ੍ਹੀ ਹੈ ਦੇਖੋ ਉਹ ਤਾਂ ਤਕਰੀਬਨ ਪੰਜਾਬ ਦੇ ਅੰਦਰ ਵੀ ਮਾਫ਼ ਹੈ ਔਰ ਪੰਜਾਬ ਦੇ ਅੰਦਰ ਤਕਰੀਬਨ ਹੀ ਉਹਦਾ ਦਿੱਲੀ ਦੇ ਅੰਦਰ ਵੀ ਦਿੱਲੀ ਦੇ ਅੰਦਰ ਵੀ ਸਵਾਲ ਨੂੰ ਘੁਮਾ ਕਿਉਂ ਰਹੇ ਹੋ ਸਵਾਲ ਨੂੰ ਘੁਮਾ ਕਿਉਂ ਰਹੇ ਹੋ ਮੈਂ ਬੜਾ ਸਿੰਪਲ ਸਵਾਲ ਕੀਤਾ ਤੁਹਾਨੂੰ ਬਿਜਲੀ ਮਹਿੰਗੀ ਕਿਉਂ ਆ ਪੰਜਾਬ 'ਚ ਗੱਲ ਖਤਮ ਬਿਜਲੀ ਪੰਜਾਬ 'ਚ ਇਸ ਵਾਸਤੇ ਮਹਿੰਗੀ ਹੈ ਕਿ ਜਿਹੜੇ ਪਿੱਛੇ ਸਾਡੇ ਐਗਰੀਮੈਂਟ ਹੋਏ ਨੇ ਜਿਹੜੇ ਥਰਮਲ ਲੱਗੇ ਨੇ ਜਿਹੜੇ ਪ੍ਰਾਈਵੇਟ ਇੰਸਟੀਟਿਊਸ਼ਨ ਤੋਂ ਆਪਾਂ ਬਿਜਲੀ ਖਰੀਦ ਕਰ ਰਹੇ ਹਾਂ ਉਹ ਬਿਜਲੀ ਮਹਿੰਗੀ ਆ ਰਹੀ ਹੈ ਔਰ ਬਿਜਲੀ ਇਸੇ ਵਾਸਤੇ ਤੁਸੀਂ ਐਗਰੀਮੈਂਟ ਤੋੜ ਨਹੀਂ ਸਕਦੇ ਤੁਸੀਂ ਐਗਰੀਮੈਂਟ ਰਿਵਾਈਜ਼ ਨਹੀਂ ਕਰ ਸਕਦੇ ਇਹ MOI ਜਿਹੜੇ MOU ਹੁੰਦੇ ਆ ਇੰਨੀ ਛੇਤੀ ਨਹੀਂ ਟੁੱਟਦੇ ਜਿਹਨੇ ਐਡਾ ਵੱਡਾ ਥਰਮਲ ਪਲਾਂਟ ਲਾਇਆ
ਉਹ ਅਸੀਂ ਅੱਗੇ ਨੂੰ ਵੀ ਤੁਸੀਂ ਉਹਨਾਂ ਦੀ ਜਾਂਚ ਕਰਵਾ ਸਕਦੇ ਹੋ, ਤੁਸੀਂ ਉਹਨਾਂ ਦੀ ਜਾਂਚ ਕਰਵਾ ਸਕਦੇ ਹੋ। ਦੇਖੋ ਇਹ ਤੁਸੀਂ ਹਮੇਸ਼ਾ ਪਿਛਲੀ ਸਰਕਾਰ ਤੇ ਇਲਜ਼ਾਮ ਲਾ ਕੇ ਅੱਗੇ ਵਧਦੇ ਪਏ ਹੋ। ਮੈਂ ਪਿਛਲੀ ਸਰਕਾਰ ਤੇ ਇਲਜ਼ਾਮ ਨਹੀਂ ਲਗਾ ਰਿਹਾ, ਮੈਂ ਇਲਜ਼ਾਮ ਨਹੀਂ ਲਾ ਰਿਹਾ ਤੁਹਾਨੂੰ ਸਰਕਾਰ ਤੇ ਲੋਕਾਂ ਨੂੰ। ਬਿਲਕੁਲ ਮੈਂ ਬਿਲਕੁਲ ਇਲਜ਼ਾਮ ਨਹੀਂ ਲਾ ਰਿਹਾ, ਮੈਂ ਸਿਰਫ ਇੰਨੀ ਗੱਲ ਕਹਿ ਰਿਹਾ ਕਿ ਜਿਹੜੀ ਉਹ ਬਿਜਲੀ ਮਹਿੰਗੀ ਹੈ ਤਾਂ ਮਹਿੰਗੀ ਖਪਤਕਾਰ ਕੋਲ ਜਾਏਗੀ, ਔਰ ਅਸੀਂ ਕੋਸ਼ਿਸ਼ ਕੀਤੀ ਹੈ ਜਿਹੜੀ ਵੀ ਇਹਨੂੰ ਮੈਨੇਜ ਕੀਤਾ ਜਾਏ, ਅਸੀਂ ਕੋਸ਼ਿਸ਼ ਕਰ ਰਹੇ ਹਾਂ। ਔਰ ਇੰਡਸਟਰੀਅਲ ਦੀ ਮੈਂ ਤੁਹਾਨੂੰ ਦੱਸਾਂ, ਬਿਜਲੀ ਅੱਜ ਵੀ ਹਿੰਦੁਸਤਾਨ ਦੇ ਅੰਦਰ ਦੂਜੇ ਨੰਬਰ 'ਤੇ ਹੈ ਪੰਜਾਬ ਦੀ। ਔਰ ਜਿਹੜੀ ਇਹ ਇਹਨਾਂ ਨੇ ਚੌਥੇ ਪੰਜਵੇਂ ਪਹਿਰੇ ਦੇ ਅੰਦਰ ਲਿਖਿਆ ਕਿ ਅਸੀਂ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰਤੀ ਹੈ, ਮੈਨੂੰ ਵੀ ਹੁਣ ਪੂਰੀ ਗੱਲ ਕਰ ਲੈਣ ਦਿਓ ਕਿ ਜੀ ਅਸੀਂ 2667 ਰੁਪਈਏ ਕਿੰਨੀ ਕੁ ਜਿਹੜੀ ਐਗਰੀਕਲਚਰ ਹੈ ਉਹ ਦਿੱਲੀ ਦੇ ਅੰਦਰ ਹੁੰਦੀ ਹੈ, ਪਹਿਲੀ ਗੱਲ। ਦੂਜੀ ਗੱਲ, ਜਿਹੜਾ ਇਹ ਕਹਿ ਰਹੇ ਹੈ ਕਿ ਅਸੀਂ ਸਕੂਲਾਂ ਦਾ ਸੁਧਾਰ ਕੀਤਾ, ਤੁਸੀਂ ਜਾ ਕੇ ਦੇਖ ਲਓ ਸਕੂਲਾਂ ਦਾ ਕਿੰਨਾ ਸੁਧਾਰ ਹੋਇਆ। ਜਿਹੜੀ ਮੋਬਾਈਲ ਮੈਡੀਕਲ ਦੀ ਗੱਲ ਕਰਦੇ ਹਾਂ, ਜਿਹੜੇ ਇਹਨਾਂ ਨੇ ਛੋਟੇ ਛੋਟੇ ਹਸਪਤਾਲ ਖੋਲ੍ਹੇ, ਉਹਨਾਂ ਨੇ ਗਧਿਆਂ ਦੀ ਅਤੇ ਕੁੱਤਿਆਂ ਦੀ ਸਰਣਗਾਹ ਬਣੇ ਹੋਏ ਨੇ ਉਹ ਜਿਹੜੇ ਸੀਗੇ ਜਗ੍ਹਾ ਜਿਨ੍ਹਾਂ ਨੇ ਜਿੱਥੇ ਇਹਨਾਂ ਨੇ ਖੋਲ੍ਹੇ ਸੀਗੇ ਉਹ। ਔਰ ਜਿਹੜੀ ਮੋਬਾਈਲ ਵੈਨਸ ਹੈ ਉਹਨਾਂ ਦੇ ਅੰਦਰ ਇਹ ਰਿਪੋਰਟਾਂ ਆਈਆਂ ਕਿ ਦਵਾਈਆਂ ਪ੍ਰੋਪਰ ਲੋਕਾਂ ਨੂੰ ਨਹੀਂ ਮਿਲਿਆ, ਲੇਕਿਨ ਸਿਰਫ ਇਹਨਾਂ ਨੇ ਦਿਖਾਵਾ ਜ਼ਰੂਰ ਉਸ ਚੀਜ਼ ਦਾ ਕੀਤਾ। ਔਰ ਸਾਡੇ ਸਾਡੇ ਦਿੱਲੀ ਦੇ ਇੰਚਾਰਜ ਤੁਹਾਡੇ ਦਿੱਲੀ ਦੇ ਇੰਚਾਰਜ ਆਮ ਆਦਮੀ ਪਾਰਟੀ ਨਾਲ ਤੁਰਨ ਨੂੰ ਕਾਹਲੇ ਸੀਗੇ, ਹੁਣ ਤੁਸੀਂ ਗੱਲਾਂ ਕਰੀ ਜਾਂਦੇ ਹੋ ਉੱਥੇ। ਬਿਲਕੁਲ ਝੂਠੀ ਗੱਲ ਹੈ, ਅਗਰ ਇਹ ਆਏ ਸਾਡੇ ਕੋਲ ਆਏ, ਇਹਨਾਂ ਨੇ ਇਹਨਾਂ ਇੰਚਾਰਜ ਬਿਲਕੁ�ਲ ਚੱਲਣ, ਕੌਣ ਇੰਚਾਰਜ ਸਾਡੇ? ਸ਼ੀਲਾ ਦੀਸ਼ ਨੇ ਮਨਾ ਕੀਤਾ, ਅਸੀਂ ਜਿਹੜੀ ਸਾਡੀ ਬਲਾਕ ਲੈਵਲ ਦੀ ਤੇ ਡਿਸਟ੍ਰਿਕਟ ਲੈਵਲ ਦੀ ਪੀਸੀ ਚਾਕੋ ਸਾਹਿਬ ਚਾਹੁੰਦੇ ਸੀ ਕਿ ਨਹੀਂ ਚਾਹੁੰਦੇ ਸੀ? ਨਹੀਂ, ਪੀਸੀ ਚਾਕੋ ਸਾਹਿਬ ਚਾਹੁੰਦੇ ਸੀ ਕਿ ਨਹੀਂ ਚਾਹੁੰਦੇ ਸੀਗੇ? ਬਿਲਕੁਲ ਨਹੀਂ, ਬਿਲਕੁਲ ਨਹੀਂ। ਰਾਹੁਲ ਜੀ ਨੇ ਪੁੱਛੋ ਆਪਣੇ ਪ੍ਰਧਾਨ ਮੰਤਰੀ ਨੂੰ, ਮੇਰੇ ਕੋਲ ਪ੍ਰਪੋਜ਼ਲ ਪਈਆ, ਮੈਂ ਦਿਖਾਵਾਂ ਅਸੀਂ ਚੈੱਕ ਕੀਤੀ ਹੈ। ਕੇਜਰੀ ਮੈਂ ਇਹਨੂੰ ਕਹਿੰਦਾ, ਜਿਹੜੀ ਇਹ ਭਗੋ ਕੇ ਸਾਨੂੰ ਪਾਵਰ ਦੇ ਅੰਦਰ ਆਏ, ਇਹਨਾਂ ਨੇ ਕੋਲਗੇਟ ਦੀ ਗੱਲ ਕੀਤੀ, ਇਹਨਾਂ ਨੇ 2G ਦੀ ਗੱਲ ਕੀਤੀ, ਉਹ ਦੇਖੋ ਅੱਜ ਹੋਇਆ ਕੀ ਹੈ, ਉਹ ਭ੍ਰਿਸ਼ਟਾਚਾਰ ਦੇ। ਅਗਰ ਅਸੀਂ ਇੰਨੇ ਭ੍ਰਿਸ਼ਟਾਚਾਰ, ਅਗਰ ਅਸੀਂ ਇੰਨੇ ਭ੍ਰਿਸ਼ਟਾਚਾਰੀ ਹੈ, ਫਿਰ ਤੁਸੀਂ ਇੰਨੇ ਕਾਲੇ ਕਿਉਂ ਹੈ ਸਾਡੇ ਨਾਲ? ਬਿਲਕੁਲ, ਹੁਣ ਵੀ ਮੀਟਿੰਗ ਚੱਲ ਰਹੀ ਹੈ, ਹੁਣ ਵੀ ਮੀਟਿੰਗ ਚੱਲ ਰਹੀ ਹੈ, ਤੁਸੀਂ ਇੰਨੇ ਕਾਲੇ ਕਿਉਂ ਹੈ? ਸੰਗੜਾ ਸਾਹਿਬ, ਮੈਂ ਇਸ ਮੰਚ ਤੋਂ ਕੋਈ ਮੋਹਰ ਨਹੀਂ ਲਾ ਰਿਹਾ ਕਿ ਇਹਨਾਂ ਦਾ ਗੱਠਜੋੜ ਹੋਣਾ ਜਾਂ ਨਹੀਂ ਹੋਣਾ, ਇਹ ਤਾਂ ਆਪ ਤੈਅ ਕਰਨਗੇ ਇਹਨਾਂ ਨੇ ਕਰਨਾ ਕਿ ਨਹੀਂ ਕਰਨਾ। ਸਵਾਲ ਹੈਗਾ ਸੰਗੜਾ ਸਾਹਿਬ, ਸੰਗੜਾ ਸਾਹਿਬ ਇਹ ਬਿਜਲੀ ਦੀ ਮੈਂ ਗੱਲ ਕੀਤੀ ਹੈ, ਇਹ ਕਹਿੰਦੇ ਆ ਕਿ ਅਸੀਂ ਮਜਬੂਰ ਹੈਗੇ ਕਾਂਗਰਸ ਵਾਲੇ। ਨਹੀਂ ਦੇਖੋ, MOU ਜੇ ਕਿਸੇ ਨੇ ਸਾਈਨ ਕਰ ਲਿਆ ਤਾਂ ਇਹਦਾ ਮਤਲਬ ਇਹ ਨਹੀਂ ਹੈ ਉਹਦੇ 'ਤੇ ਗੱਲ ਨਹੀਂ ਹੋ ਸਕਦੀ। ਦੇਅਰ ਆਰ ਮੈਨੀ ਵੇਜ਼। ਪਹਿਲੀ ਗੱਲ ਤਾਂ ਉਹ ਮਤਲਬ ਜਿਹੜੀ ਗੱਲ ਤੁਸੀਂ ਕਹੀ ਸੀਗੀ, ਇਨਕੁਆਇਰੀ ਵੀ ਹੋ ਸਕਦੀ ਹੈ। ਔਰ ਜਿਹੜਾ ਇਹਨਾਂ ਨੇ ਗੱਲ ਕਹੀ ਆ ਵੀ ਉਹਨਾਂ ਨੇ ਵੱਡਾ ਪਲਾਂਟ ਲਾਇਆ ਹੁੰਦਾ, ਫਲਾਣਾ ਹੁੰਦਾ, ਉਹ ਗੱਲ ਇਹਨਾਂ ਦੀ ਵਾਜਬ ਹੈ, ਪਰ ਉਹਦੇ 'ਤੇ ਦੁਬਾਰਾ ਰੀਨੈਗੋਸ਼ੀਏਸ਼ਨ ਹੋ ਸਕਦੀ ਹੈ, ਗੱਲਬਾਤ ਹੋ ਸਕਦੀ ਆ। ਇਹ ਇਨੀਸ਼ੀਏਟ ਹੀ ਨਹੀਂ ਕੀਤਾ ਇਹਨਾਂ ਨੇ ਕਿਸੇ ਗੱਲ ਨੂੰ। ਹਰ ਇੱਕ ਚੀਜ਼ ਸੰਭਵ ਹੈ, ਸਰਕਾਰ ਦੇ ਹੱਥ 'ਚ ਸਾਰਾ ਕੁਛ ਹੁੰਦਾ ਹੈ। ਮੈਂ ਨਹੀਂ ਕਹਿੰਦਾ ਕਿਸੇ ਦਾ ਲੱਗਿਆ ਹੋਇਆ ਕਾਰੋਬਾਰ ਤਹਿਸ ਨਹਿਸ ਕਰ ਦਿਓ, ਪਰ ਇਨਕੁਆਇਰੀ ਤੋਂ ਗੱਲ ਸਾਹਮਣੇ ਆ ਜਾਏਗੀ ਕਿ ਇੰਨੇ ਜ਼ਿਆਦਾ ਵੱਡੇ ਰੇਟਾਂ 'ਤੇ ਕਿਉਂ ਇਹਨਾਂ ਨੇ ਕੀਤੀ ਆ। ਜੇ ਇਹਨਾਂ ਨੇ ਕਿਉਂ ਨਹੀਂ ਕਰ ਰਹੇ, ਕਿਉਂ ਨਹੀਂ ਕਰ ਰਹੇ, ਕਿਉਂ ਨਹੀਂ ਕਰ ਰਹੇ, ਮੈਂ ਦੱਸਦਾ ਨਾ, ਜੇ MOU ਇਹਨਾਂ ਨੇ ਠੀਕ ਸਾਈਨ ਕੀਤੇ ਆ, ਫਿਰ ਇਹ ਹੋਰ ਸਾਧਨ ਲੱਭਣ ਵੀ ਬਿਜਲੀ ਸਸਤੀ। ਦਿੱਲੀ 'ਚ ਡੈਫੀਨੇਟਲੀ ਪਾਣੀ ਬਿਜਲੀ ਦੀ ਸਹੂਲਤ ਠੋਕੇ ਦਿੱਤੀ ਆ, ਹਸਪਤਾਲਾਂ ਦੀ ਸਹੂਲਤ ਠੋਕੇ ਦਿੱਤੀ ਆ। ਪੰਜਾਬ ਦਾ ਬੰਦਾ ਵੀ ਮੈਂ ਕਹਿੰਦਾ ਉੱਥੇ ਰੈਫਰ ਕਰ ਦੇਣ, ਦਿੱਲੀ ਦੇ ਹਸਪਤਾਲ ਕਿਹ 'ਚ ਫ੍ਰੀ ਇਲਾਜ ਹੋਊਗਾ। ਸਾਰੀ ਦੁਨੀਆ ਕਹਿੰਦੀ ਆ, ਇਹਨਾਂ ਦੇ ਬੰਦੇ ਵੀ ਕਹਿੰਦੇ ਆ, ਇੱਥੇ ਇਹ TV ਸਾਹਮਣੇ ਕਹੀ ਜਾਂਦੇ ਆ ਹਸਪਤਾਲਾਂ 'ਚ। ਸਵਾਮੀਨਾਥਨ ਰਿਪੋਰਟ, ਸਵਾਮੀਨਾਥਨ ਰਿਪੋਰਟ ਕਿਵੇਂ ਲਾਗੂ ਕਰਤੀ ਤੁਸੀਂ ਉੱਥੇ? ਦੇਖੋ ਇਹ ਗੱਲ 'ਚ ਕੋਈ ਹੈ ਨਹੀਂ, ਬਹੁਤ ਥੋੜ੍ਹੇ ਪਿੰਡ ਵਾਲੇ ਦੋਲੇ, ਤੁਸੀਂ ਕਿਸਾਨੀ ਪਰਿਵਾਰ ਨਾਲ ਸੰਬੰਧ ਰੱਖਦੇ ਹੋ ਸੰਗੜਾ ਸਾਹਿਬ, ਸੋਚ ਸਮਝ ਕੇ ਗੱਲ ਕਰੀਓ ਇਸ ਮੁੱਦੇ ਤੇ। ਦੇਖੋ ਬਹੁਤ ਥੋੜ੍ਹੇ ਪਿੰਡ ਆ, ਖੇਤੀਬਾੜੀ ਪੰਜਾਬ ਖੇਤੀ ਪ੍ਰਧਾਨ ਸੂਬਾ ਆ, ਦਿੱਲੀ ਖੇਤੀ ਪ੍ਰਧਾਨ ਸੂਬਾ ਨਹੀਂ ਹੈਗਾ। ਪੰਜਾਬ ਤੇ ਜੋ ਵੀ ਹੈ, ਪੰਜਾਬ ਤੇ ਦਿੱਲੀ ਦੀ ਤੁਲਨਾ ਨਹੀਂ ਕਰਨੀ ਪਾਉਂਦੀ ਨਾ, ਨਹੀਂ ਕਰਨੀ ਤੁਲਨਾ, ਫਿਰ ਮਾਨ ਸਾਹਿਬ ਨੇ ਗਲਤੀ ਕੀਤੀ ਨਾ। ਨਹੀਂ, ਕੋਈ ਗਲਤੀ ਨਹੀਂ ਕੀਤੀ, ਅਸੀਂ ਟੋਕਨ ਜੋ ਵੀ ਉੱਥੇ ਬਣਦਾ ਸੀਗਾ ਅਸੀਂ ਕਰਕੇ ਦਿਖਾਇਆ, ਸੇਮ ਚੀਜ਼ ਪੰਜਾਬ 'ਚ ਕਰਾਂਗੇ, ਅਸੀਂ ਅੱਜ ਵੀ ਦਾਅਵਾ ਕਰਦੇ ਹਾਂ।
ਜਿੱਦਣ ਕਿਤੇ ਪੰਜਾਬ ਚ ਆਏ ਪੰਜਾਬ ਦਾ ਖਜ਼ਾਨਾ ਖਾਲੀ ਹੈ। ਦੇਖੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਖਜ਼ਾਨਾ ਜਿਹੜਾ ਇੱਕ ਰਾਜੇ ਮਹਾਰਾਜੇ ਦੇ ਖਜ਼ਾਨੇ ਨਹੀਂ ਹੈ, ਖਜ਼ਾਨੇ ਚ ਰੈਗੂਲਰ ਇਨਕਮ ਆਉਂਦੀ ਆ, ਇਹ ਕਾਂਗਰਸ ਪਾਰਟੀ ਦਾ ਸਿਰਫ ਬਹਾਨਾ ਆ। ਇਹਨਾਂ ਦੀਆਂ ਤੁਸੀਂ ਜਾਇਦਾਦਾਂ ਚੈੱਕ ਕਰ ਲਿਓ, 5 ਸਾਲ ਬਾਅਦ ਕਿੰਨੀਆਂ ਵੱਧ ਜਾਣੀਆਂ ਇਹਨਾਂ ਦੇ ਖਜ਼ਾਨੇ ਖਾਲੀ। ਇੱਕ ਹੋਰ ਛੋਟਾ ਬ੍ਰੇਕ ਲੈਣੇ, ਬ੍ਰੇਕ ਤੋਂ ਵਾਪਸ ਆਵਾਂਗੇ ਆਖਰੀ ਹਿੱਸੇ ਵਿੱਚ ਅਸੀਂ ਹੋਵਾਂਗੇ। ਭਗਵੰਤ ਮਾਨ ਤੇ ਡਿਬੇਟ ਹੋ ਰਹੀ ਹੈ ਕਿ ਚਿੱਠੀ ਦੇ ਚਿਹਰੇ 'ਚ ਫਸੀ ਆ, ਬਹੁਤ ਸਾਰੇ ਸਵਾਲ ਲੈ ਕੇ ਇਹਨਾਂ ਸਵਾਲਾਂ ਦੇ ਵਿੱਚੋਂ ਬਹੁਤ ਕੁਝ ਨਿਕਲੇਗਾ ਪੰਜਾਬ ਦੀ ਸਿਆਸਤ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ, ਅਤੇ ਅੱਜ ਇਸੇ ਕਰਕੇ ਚਰਚਾ ਹੋ ਰਹੀ ਹੈ। ਬ੍ਰੇਕ ਤੋਂ ਵਾਪਸ ਆ ਰਹੇ ਹਾਂ। ਸਵਾਲ ਇੱਕ ਪੁੱਛ ਰਿਹਾ ਕਿ ਮਿਸ਼ਨ 2019 ਲਈ ਪੰਜਾਬ ਆਪਦਾ ਮਿਸ਼ਨ ਮਾਨ ਹੋਵੇਗਾ ਕਾਮਯਾਬ। ਰਸਮਨਜੀਤ ਸਿੰਘ, ਇਹ ਜਿਹੜੀ ਚਿੱਠੀ ਹੈ, ਚਿੱਠੀ ਦੇ ਵਿੱਚ ਸਿੱਧੀ ਸਿੱਧੀ ਲੜਾਈ ਹੈ ਜਿਹੜੀ ਉਹ ਕੈਪਟਨ ਅਮਰਿੰਦਰ ਸਿੰਘ, ਪਲੀਜ਼ ਬਰਾੜ ਸਾਹਿਬ, ਕੈਪਟਨ ਅਮਰਿੰਦਰ ਸਿੰਘ ਅਤੇ ਅਰਵਿੰਦ ਕੇਜਰੀਵਾਲ ਦੀ ਕਰਾਈ ਜਾ ਰਹੀ ਹੈ। ਇਸ ਚਿੱਠੀ ਦੇ ਵਿੱਚ ਜਿਹੜੀਆਂ ਗੱਲਾਂ ਕੀਤੀਆਂ ਗਈਆਂ, ਬਿਜਲੀ ਦੀ ਗੱਲ ਕੀਤੀ ਗਈ ਹੈ, ਸਵਾਮੀਨਾਥਨ ਰਿਪੋਰਟ ਦੀ ਗੱਲ ਕੀਤੀ ਗਈ ਹੈ, ਇੱਕ ਕੈਪਟਨ ਸਰਕਾਰ ਦੀਆਂ ਨਾਕਾਮੀਆਂ ਦਾ ਜ਼ਿਕਰ ਕੀਤਾ ਗਿਆ ਹੈਗਾ, ਰਸਮਨਜੀਤ ਸਿੰਘ ਇਹਦੇ 'ਚ ਅਸਲ ਟਾਰਗੇਟ ਹੈ ਕੀ ਹੈ? ਦੇਖੋ ਇਹਦੇ 'ਚ ਦੋ ਗੱਲਾਂ ਮੈਂ ਕਰੂੰਗਾ। ਇੱਕ ਤਾਂ ਰਾਜਨੀਤਿਕ ਮੈਸੇਜ ਹੈਗਾ ਜਿਹੜਾ ਇੱਕ ਲੈਵਲ 'ਤੇ ਖਤਰਨਾਕ ਵੀ ਹੈ। ਜਦੋਂ ਦਿੱਲੀ 'ਚ ਸਾਰਾ ਕੰਮ ਹੁੰਦਾ ਉਹ ਦਿੱਲੀ ਗੌਰਮੈਂਟ ਦਾ ਕੰਮ ਆ, ਹਾਲਾਂਕਿ ਚਲੋ ਜਿਹੋ ਜਿਹੀ ਲਿਮਿਟਡ ਗੌਰਮੈਂਟ ਇਹਨਾਂ ਦੀ ਕੰਪਲੇਂਟ ਵੀ ਹੁੰਦੀ ਹੈ, ਉਹ ਇੰਜ ਪੇਸ਼ ਕੀਤਾ ਜਾਂਦਾ ਕਿ ਜਿਵੇਂ ਸਾਰਾ ਕੇਜਰੀਵਾਲ ਦੇ ਹਲ ਚੱਲ ਰਹੇ ਆ ਅਤੇ ਉਹ ਕੇਜਰੀਵਾਲ ਕਰ ਰਿਹਾ, ਅਤੇ ਉਹਦੇ ਚਿਹਰੇ ਨੂੰ ਬਿਲਡ ਕੀਤਾ ਜਾਂਦਾ। ਇਹੀ ਹੁਣ ਇੱਥੇ ਕੰਮ ਸ਼ੁਰੂ ਹੋ ਗਿਆ ਕਿ ਕੰਮ 'ਤੇ ਵਰਕਰ ਕਰਦੇ ਆ, ਪੈਸਾ ਲੋਕ ਦਿੰਦੇ ਆ, ਟੋਪੀਆਂ ਪਹਿਣ ਕੇ ਲੋਕ ਫਿਰਦੇ ਆ, ਸਾਰਾ ਜਾਣੀ ਘਰ ਤੁੜਾ ਲਏ ਲੋਕਾਂ ਨੇ, ਅਤੇ ਹੁਣ ਸਾਰੇ ਦਾ ਸਾਰਾ ਜਿਹੜਾ ਗੁੱਡਾ ਬੰਨਣਾ ਉਹ ਬੰਦ ਹੋ ਤੁਸੀਂ ਭਗਵੰਤ ਮਾਨ ਦਾ। ਇੱਕ ਤਾਂ ਇਹ ਰਾਜਨੀਤਿਕ ਮੈਸੇਜ ਬੜਾ ਖਤਰਨਾਕ ਮੈਸੇਜ ਆ, ਸੰਘੇੜਾ ਸਾਹਿਬ ਨੂੰ ਜਾ ਕੇ ਪਾਰਟੀ 'ਚ ਇਹਦੇ ਬਾਰੇ ਗੱਲ ਕਰਨੀ ਚਾਹੀਦੀ ਹੈ ਕਿ ਇਹ ਸਵਰਾਜ ਜਿਹਦੀ ਕਿਤਾਬ ਇੰਦਰਵਿੰਦ ਕੇਜਰੀਵਾਲ ਜੀ ਨੇ ਖੁਦ ਲਿਖੀ ਸੀ ਉਹਦੇ ਬਿਲਕੁਲ ਵਿਪਰੀਤ, ਬਿਲਕੁਲ ਉਹਦੇ ਉਲਟ ਜਾ ਰਿਹਾ। ਦੂਜੀ ਰਹੀ ਗੱਲ ਕਲੇਮ ਦੀ, ਇੱਕ ਕਲੇਮ 'ਤੇ ਚਲੋ ਭਗਵੰਤ ਮਾਨ ਦਾ ਨਿੱਜੀ ਤੌਰ 'ਤੇ ਮੈਂ ਮੰਨ ਲੈਂਦਾ, ਭਾਵੇਂ MP ਤੌਰ 'ਤੇ ਹੋਏ ਜਾਂ ਨਿੱਜੀ ਤੌਰ 'ਤੇ ਹੋਏ, ਕਿ ਜਿਹੜੇ ਬਾਹਰੋਂ ਬੰਦੇ ਮੰਗਾਏ ਉਹ ਇਹਨਾਂ ਨੂੰ ਫੋਨ ਵੀ ਕਰਦੇ ਆ, ਸਾਰਾ ਕੁਝ ਕਰਦਾ, ਉਹ ਉਹਨਾਂ ਦੇ ਕ੍ਰੈਡਿਟ ਵਿੱਚ ਜਾਂਦਾ। ਜਿਹੜੀ ਇਹ ਗੱਲ ਕਹਿੰਦੇ ਆ ਨਾ ਕਿ ਸਵਾਮੀਨਾਥਨ ਕਮੇਟੀ ਦੀ ਰਿਪੋਰਟ ਅਸੀਂ ਦਿੱਲੀ 'ਚ ਲਾਗੂ ਕਰਾਤੀ, ਜਿਹੜਾ ਉਹ ਥੋੜ੍ਹਾ ਜਿਹਾ ਹਰ ਬੰਦੇ ਨੂੰ ਝਟਕਾ ਲੱਗਦਾ ਵੀ ਉੱਥੇ ਸਵਾਮੀਨਾਥਨ ਦੀ ਰਿਪੋਰਟ ਕੀ ਕਰਦੀ ਆ, ਕਿੰਨੇ ਕੁ ਪਿੰਡ ਹੋਣਗੇ, ਕਿੰਨੇ ਕੁ ਉੱਥੇ ਕਣਕ ਹੁੰਦੀ ਹੋਊਗੀ, ਕਿੰਨੇ ਕੁ ਚੌਲ ਹੁੰਦੇ ਹੋਣਗੇ। ਦਿੱਲੀ ਦੇ ਇੱਕ ਅਲੱਗ ਕਿਸਮ ਦਾ ਸੂਬਾ ਹੈਗਾ ਆ, ਉਹਦੇ 'ਚ ਠੀਕ ਹੈ ਥੋੜ੍ਹੇ ਜਿਹੇ ਪਿੰਡ ਚਾਰੋਂ ਪਾਸੇ ਹੋਣਗੇ, ਉਹਦੇ 'ਚ ਵੀ ਲੋਕ ਵਿਹਲੇ ਬੈਠੇ ਹੋਣੇ ਕਿਉਂਕਿ ਬਹੁਤੀਆਂ ਦੀਆਂ ਜ਼ਮੀਨਾਂ ਅਕਵਾਇਰ ਹੋ ਗਈਆਂ ਹੋਣੀਆਂ ਜੋ ਚੰਡੀਗੜ੍ਹ ਦੇ ਦੁਆਲੇ ਸਾਰਾ ਮੈਂ ਤਾਂ ਜਵਾਬ ਦੇ ਚੁੱਕਾ ਇਸ ਗੱਲ। ਓਹੋ, ਮੈਂ ਇਹ ਕਹਿੰਦਾ ਆ ਕਿ ਉਸ ਕਲੇਮ ਨੂੰ ਉੱਥੇ ਸਵਾਮੀਨਾਥਨ ਦੀ ਕਮੇਟੀ ਦੀ ਰਿਪੋਰਟ ਨੂੰ ਇੱਥੇ ਦੇ ਪੰਜਾਬ ਦੇ ਨਾਲ ਕਲੇਮ ਕਰਨਾ ਇਹ ਬਿਲਕੁਲ ਹੀ ਕੋਈ ਉਹਦੇ ਲਾਸਟ ਕਮੈਂਟ ਲੈਣਾ ਆਊਂਗਾ ਤੁਹਾਡੇ ਕੋਲ ਵਾਪਸ ਆਊਂਗਾ। ਇੱਕ ਮਿੰਟ ਚਾਨੀ ਬਰਾੜ, ਜਤਾਰ ਸਿੰਘੜਾ, ਤੁਸੀਂ ਇਹ ਦਾਅਵਾ ਕਰ ਰਹੇ ਹੋ ਇਸ ਚਿੱਠੀ ਮੁਤਾਬਕ ਵੀ ਆ, ਤੁਸੀਂ ਵੈਸੇ ਵੀ ਕਹਿੰਦੇ ਹੋ ਦਿੱਲੀ ਮਾਡਲ ਪੰਜਾਬ ਵਿੱਚ ਲੈ ਕੇ ਆਵਾਂਗੇ, ਦਿੱਲੀ ਵਿੱਚ ਬਹੁਤ ਕੰਮ ਹੋਇਆ, ਸਿੰਘੜਾ ਸਾਹਿਬ ਇਹੀ ਕਹਿ ਰਹੇ ਹੋ ਨਾ? ਇੱਕ ਵਾਰ ਦੁਬਾਰਾ ਦਰਸ਼ਕਾਂ ਨੂੰ ਦੱਸ ਦਿਓ, ਆਪਦੇ ਮੂੰਹੋਂ ਦੱਸ ਦਿਓ ਵੀ ਦਿੱਲੀ 'ਚ ਬਹੁਤ ਕੰਮ ਹੈ, ਇੱਕ ਵਾਰ ਦੱਸ ਦਿਓ ਤੁਸੀਂ ਆਪਦੇ ਮੂੰਹੋਂ ਦੱਸ ਦਿਓ। ਆਪਾਂ ਗੱਲ ਕਰਦੇ ਹੁੰਦੇ ਆ, ਉਹਦੀ ਬਿਲਕੁਲ ਫੋਟੋਕਾਪੀ ਨਹੀਂ ਹੁੰਦੀ, ਉਹ ਸਾਰੇ ਟ੍ਰੈਂਡਸ ਐਜ਼ ਐਪਲੀਕੇਬਲ ਟੂ ਪੰਜਾਬ ਹੁੰਦੇ ਆ। ਦਿੱਲੀ 'ਚ ਬਹੁਤ ਕੰਮ ਹੋਏ ਨਾ, ਤੁਸੀਂ ਇਹੀ ਦਾਵਾ ਕਰਦੇ ਹੋ? ਯੈਸ ਬਿਲਕੁਲ। ਇੱਕ ਵਾਰ ਤੁਸੀਂ ਕਹਿੰਦੇ ਦਿੱਲੀ ਸਾਨੂੰ ਕੰਮ ਨਹੀਂ ਕਰਨ ਦੇ ਰਹੀ ਕੇਂਦਰ ਸਰਕਾਰ, ਮੈਨੂੰ ਸਮਝ ਨਹੀਂ ਆ ਰਹੀ ਉਹਦੇ ਬਾਅਦ ਦੋ ਚੀਜ਼ਾਂ ਇਕੱਠੀਆਂ ਕਿਵੇਂ ਚੱਲਦੀਆਂ ਪਈਆਂ ਹੈਗੀਆਂ, ਇਹ ਕੰਟਰਾਡਿਕਟਰੀ ਸਟੇਟਮੈਂਟ ਹੈ ਤੁਹਾਡੀ। ਨਹੀਂ ਨਹੀਂ, ਸਾਨੂੰ ਕੰਮ ਨਹੀਂ ਕਰਨ ਦਿੱਤਾ, ਸਾਨੂੰ ਬਹੁਤ ਟ੍ਰਬਲਸ ਕ੍ਰੀਏਟ ਕੀਤੀਆਂ। ਆ ਜਿਹੜਾ ਬਰਾੜ ਸਾਹਿਬ ਨੇ ਤੇ ਮੇਰੇ ਦੂਸਰੇ ਕੋ ਪੈਨਲਿਸਟ ਨੇ ਇੱਥੋਂ ਤੱਕ ਕਹਿਤਾ ਕਿ ਇਹਨਾਂ ਦੇ ਵਿਰੁੱਧ ਮੁਕੱਦਮੇ 60-70% ਮੁਕੱਦਮੇ ਜਿਹੜੇ ਉਹਨਾਂ 'ਚ ਬਰੀ ਹੋ ਚੁੱਕੇ ਨੇ ਸਾਰੇ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ, ਪਰ ਸਾਨੂੰ ਬਹੁਤ ਤੰਗ ਕੀਤਾ, ਬਹੁਤ ਰੁਕਾਵਟਾਂ ਖੜੀਆਂ ਕੀਤੀਆਂ, ਸੁਪਰੀਮ ਕੋਰਟ ਤੱਕ ਅਸੀਂ ਗਏ ਹਾਂ, ਉਹਦੇ ਬਾਵਜੂਦ ਅਸੀਂ ਇੰਨਾ ਕੰਮ ਕੀਤਾ ਆ। ਮੈਂ ਨਹੀਂ ਕਹਿੰਦਾ ਉਹਦੇ ਬੇਰੁਕਾਵਟਾਂ ਸਾਨੂੰ ਕੰਮ ਹੀ ਨਹੀਂ ਕਰਨ ਦਿੱਤਾ, ਜਿੱਦਾਂ ਭ੍ਰਿਸ਼ਟਾਚਾਰ ਵਿਰੋਧੀ ਕਮੇਟੀ ਸੀ, ਐਂਟੀ ਕਰਪਸ਼ਨ ਬਿਊਰੋ, ਉਹ ਸਾਡੀ ਹਾਈਜੈਕ ਕਰ ਲਈ, LG ਨੇ ਉੱਥੇ ਕੰਟਰੋਲ ਕਰ ਲਿਆ, ਸਾਨੂੰ ਭ੍ਰਿਸ਼ਟਾਚਾਰ ਦੇ ਵਿਰੁੱਧ ਕਈ ਕੇਸਾਂ 'ਚ ਕਾਰਵਾਈ ਨਹੀਂ ਕਰਨ ਦਿੱਤੀ। ਇੱਕ ਛੋਟੀ ਮੋਟੀ ਗੱਲ 'ਤੇ ਇੰਨੀ ਵਾਰੀ CBI ਦੇ ਛਾਪੇ ਅਰਵਿੰਦ ਕੇਜਰੀਵਾਲ ਦੇ ਘਰ, ਉਹਨਾਂ ਦੇ ਦਫ਼ਤਰ 'ਚ ਮਾਰੇ, ਇੱਕ ਨਵੇਂ ਪੈਸੇ ਦੀ ਗੱਲ ਨਹੀਂ। ਸ਼ੀਲਾ ਦੀਕਸ਼ਾ 'ਤੇ ਇਸ ਕਰਕੇ ਸ਼ਿਕੰਜਾ ਨਹੀਂ ਕਰ ਸਕੇ ਤੁਸੀਂ? ਹਾਂ ਬਿਲਕੁਲ, ਐਂਟੀ ਕਰਪਸ਼ਨ ਬਿਊਰੋ ਸਾਡੇ ਕੋਲ ਖੋਲੀ, ਸਾਨੂੰ ਕਾਰਵਾਈ ਨਹੀਂ ਕਰਨ ਦਿੱਤੀ।
ਹਾਂ ਬਿਲਕੁਲ ਅਸੀਂ ਤਾਂ ਕਹਿੰਦੇ ਹਾਂ ਫਿਰ ਉਸ ਫਿਰ ਉਸੇ ਸ਼ੀਲਾ ਦੀਕਸ਼ਿਤ ਨਾਲ ਕਿਉਂ ਤੁਰਨੋਂ ਫਿਰਦੇ ਪਏ ਅਸੀਂ ਸ਼ੀਲਾ ਦੀਕਸ਼ਿਤ ਦੇ ਨਾਲ ਨਹੀਂ ਤੁਰ ਰਹੇ ਮੇਰੀ ਗੱਲ ਸੁਣੋ ਮੈਨੂੰ ਮੈਨੂੰ ਇਹ ਦੋ ਚੀਜ਼ਾਂ ਨਹੀਂ ਸਮਝ ਆ ਰਹੀਆਂ ਇਕੱਠੀਆਂ ਕਿਵੇਂ ਤੁਰਦੀਆਂ ਪਈਆਂ ਕਾਮਨ ਮਿਨੀਮਮ ਪ੍ਰੋਗਰਾਮ ਤਹਿਤ ਇਹ ਭਾਜਪਾ ਨੂੰ ਇਸ ਗੱਲ ਤੋਂ ਨੈਕਸਟ ਟਰਮ ਤੋਂ ਪਾਸੇ ਲਾਂਭੇ ਰੱਖਣ ਦੀ ਬਜਾਏ ਜਿਹੜੀ ਕਾਮਨ ਮਿਨੀਮਮ ਗੱਲਾਂ ਸੀਗੀਆਂ ਉਹਨਾਂ ਤੇ ਸਮਝੌਤਾ ਕੀਤਾ ਜਾ ਰਿਹਾ ਸੀ ਯਾਨੀ ਕਿ ਜੋ ਰਵਾਇਤੀ ਰਾਜਨੀਤੀ ਹੈਗੀ ਆ ਉਸ ਵਿੱਚ ਆਮ ਆਦਮੀ ਪਾਰਟੀ ਦਾਖਲ ਹੋਣਾ ਚਾਹ ਰਹੀ ਨਹੀਂ ਜੇ ਨੈਸ਼ਨਲ ਪੋਲਿਟਿਕਸ ਦੇ ਵਿੱਚ ਇੱਕ ਸ਼ੀਲਾ ਦੀਕਸ਼ਿਤ ਨਹੀਂ ਗਿਣੀ ਜਾਂਦੀ ਹੁੰਦੀ ਜਿਹੜੀ ਕਿ ਜਿਹਨੂੰ ਅਸੀਂ ਪਹਿਲਾਂ ਹਰਾ ਚੁੱਕੇ ਹਾਂ ਬੁਰੀ ਤਰ੍ਹਾਂ ਇਹ ਚ ਜਿਹੜੇ ਵੱਡੇ ਮੁੱਦੇ ਆ ਦੇਸ਼ ਦਾ ਮੁੱਦਾ ਤਿੰਨ ਵਾਰ ਸੀਐਮ ਰਹੀ ਆ ਹਾਂਜੀ ਹਾਂਜੀ ਠੀਕ ਤਿੰਨ ਵਾਰ ਸੀਐਮ ਮੈਂ ਉਹਨਾਂ ਦੀ ਪਰਸਨੈਲਿਟੀ ਦੀ ਨਹੀਂ ਗੱਲ ਕਰਦਾ ਹਾਂਜੀ ਉਹਨਾਂ ਦੀ ਕਰਪਸ਼ਨ ਦੀ ਗੱਲ ਕੀਤੀ ਹੈ ਜਾਂ ਮੈਂ ਇਹ ਕਹਿ ਰਿਹਾ ਨੈਸ਼ਨਲ ਲੈਵਲ ਦੇ ਮੁੱਦੇ ਜਿਹੜੇ ਆ ਵੀ ਜਿਹੜੇ ਧਰਮ ਦੇ ਨਾਂ ਤੇ ਜਾਂ ਜਾਤਵਾਦ ਦੇ ਨਾਂ ਤੇ ਲੋਕਾਂ ਨੂੰ ਲੜਾਉਂਦੇ ਆ ਜਾਂ ਦੇਸ਼ ਲਈ ਖਤਰਾ ਨੇ ਉਹਨਾਂ ਨੂੰ ਰਾਜਨੀਤੀ ਤੋਂ ਕਿੱਦਾਂ ਥੋੜਾ ਜਿਹਾ ਦੂਜੀ ਵਾਰੀ ਨਾਮ ਜ਼ਿਆਦਾ ਉਹਦੇ ਸਿੰਘ ਰਾਠੌਰ ਮਿਸਟਰ ਬਰਾੜ ਉਹਦੇ ਸਿੰਘ ਰਾਠੌਰ ਜੋ ਆਮ ਆਦਮੀ ਪਾਰਟੀ ਗੱਲ ਕਹਿ ਰਹੀ ਹੈ ਕਿ ਮੋਦੀ ਸਰਕਾਰ ਨੂੰ ਪਾਸੇ ਕਰਨ ਲਈ ਅਸੀਂ ਤੁਹਾਡੇ ਨਾਲ ਤੁਰਨਾ ਚਾਹ ਰਹੇ ਹਾਂ ਕਾਮਨ ਮਿਨੀਮਮ ਪ੍ਰੋਗਰਾਮ ਦੇ ਤਹਿਤ ਉਹਦੇ ਵਿੱਚ ਇਕੱਲਾ ਸ਼ੀਲਾ ਦੀਕਸ਼ਿਤ ਮੁੱਦਾ ਨਹੀਂ ਹੈ ਇਕੱਲਾ ਭ੍ਰਿਸ਼ਟਾਚਾਰ ਮੁੱਦਾ ਨਹੀਂ ਹੈਗਾ ਹੋਰ ਵੀ ਕਈ ਇਹੋ ਜਿਹੇ ਮੁੱਦੇ ਹੈਗੇ ਆ ਧਰਮ ਜਾਤ ਦੇ ਨਾਤੇ ਜਿਹੜੀ ਸਿਆਸਤ ਹੋ ਰਹੀ ਉਸ ਨੂੰ ਪਾਸੇ ਕਰਨਾ ਤੁਸੀਂ ਇਤਫਾਕ ਰੱਖਦੇ ਹੋ ਉਸ ਗੱਲ ਦੇਖੋ ਮੈਂ ਇਸ ਗੱਲ ਤੋਂ ਤਾਂ ਇਤਫਾਕ ਰੱਖਦਾ ਹੈ ਕਿ ਅੱਜ ਜਿਹੜਾ ਇਲੈਕਸ਼ਨ ਹੋਣ ਜਾ ਰਿਹਾ ਇਹ ਦੇਸ਼ ਦੇ ਸੰਵਿਧਾਨ ਨੂੰ ਅਤੇ ਦੇਸ਼ ਨੂੰ ਬਚਾਉਣ ਦੇ ਲਈ ਇਲੈਕਸ਼ਨ ਹੋਣ ਜਾ ਰਿਹਾ ਕਿ ਪਿਛਲੇ 4-5 ਸਾਲਾਂ ਦੇ ਅੰਦਰ ਜੋ ਦੇਸ਼ ਦੇ ਅੰਦਰ ਹਾਲਾਤ ਬਣੇ ਆ ਹੁਣ ਤੱਕ ਉਹ ਤੁਸੀਂ ਦੇਖੋ ਕੱਲ੍ਹ ਪਰਸੋਂ ਤੋਂ ਕਲੀਅਰ ਵੀ ਹੋ ਰਿਹਾ ਕਿ ਜੋ ਅਟੈਕ ਹੋਏ ਕੀ ਹੋਇਆ ਕਿੱਦਾਂ ਹੋਇਆ ਕਿਹਦੀ ਮਿਲੀ ਭਗਤ ਅਤੇ ਅੱਜ ਪਾਕਿਸਤਾਨ ਨੂੰ ਟਵੀਟ ਵੀ ਕਰਦੇ ਆ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਉਹਨਾਂ ਦੇ ਹੱਕ 'ਚ ਬਿਆਨ ਵੀ ਦੇ ਸਾਰੀ ਇੱਕ ਮਿਲੀ ਭਗਤ ਜਿਹੜੀ ਨਜ਼ਰ ਆ ਰਹੀ ਸੀ ਪੋਲਰਾਈਜੇਸ਼ਨ ਕਰਨ ਦੀ ਉਹਦੇ ਵਾਸਤੇ ਬਿਲਕੁਲ ਅਸੀਂ ਸਹਿਮਤ ਹੈ ਲੇਕਿਨ ਮੈਂ ਇਸ ਗੱਲ ਨਾਲ ਰਾਏ ਨਹੀਂ ਰੱਖਦਾ ਕਿ ਇਹ ਕਹਿੰਦੇ ਸ਼ੀਲਾ ਦੀਕਸ਼ਿਤ ਅਗਰ ਸ਼ੀਲਾ ਦੀਕਸ਼ਿਤ ਦੇ ਖਿਲਾਫ਼ ਤੁਹਾਡੇ ਕੋਈ ਬਿਆਨ ਕੋਈ ਤੁਹਾਡੇ ਕੋਲ ਸਬੂਤ ਸੀਗੇ ਤੁਸੀਂ ਸ਼ੀਲਾ ਦੀਕਸ਼ਿਤ ਨੂੰ ਅੰਦਰ ਕਿਉਂ ਨਹੀਂ ਕਰੇ ਸ਼ੀਲਾ ਦੀਕਸ਼ਿਤ 'ਤੇ ਕੇਸ ਕਿਉਂ ਨਹੀਂ ਕਰੇ ਔਰ ਸ਼ੀਲਾ ਦੀਕਸ਼ਿਤ ਇੱਕ ਇਹੋ ਜਿਹੇ ਸੀਐਮ ਰਹੇ ਨੇ ਔਰ ਦੁਨੀਆ ਕਹਿੰਦੀ ਹੈ ਅੱਜ ਲੋਕ ਦੇ ਰਿਹਾ ਤੁਹਾਡਾ ਸ਼ਾਸਨ ਹੋਣ ਤੋਂ ਬਾਅਦ ਵੀ ਦੁਨੀਆ ਇਹ ਕਹਿ ਰਹੀ ਹੈ ਕਿ ਜੋ ਕੰਮ ਸ਼ੀਲਾ ਦੀਕਸ਼ਿਤ ਨੇ ਦਿੱਲੀ ਦੇ ਅੰਦਰ ਕਰ ਦਿੱਤੇ ਉਹ ਸ਼ਾਇਦ ਕੋਈ ਪ੍ਰਧਾਨ ਮੰਤਰੀ ਵੀ ਨਹੀਂ ਕਰ ਸਕਦਾ ਕਾਂਗਰਸ ਨੇ ਨਹੀਂ ਕੀਤੇ ਸ਼ੀਲਾ ਦੀਕਸ਼ਿਤ ਨਹੀਂ ਕੀਤੇ ਬਿਲਕੁਲ ਕਾਂਗਰਸ ਨੇ ਨਹੀਂ ਕੀਤੇ ਸ਼ੀਲਾ ਦੀਕਸ਼ਿਤ ਨਹੀਂ ਕੀਤੇ ਸ਼ੀਲਾ ਦੀਕਸ਼ਿਤ ਇੱਕ ਸਾਡਾ ਚਿਹਰਾ ਦੀ 15 ਸਾਲ ਚਿਹਰਾ ਸੀ 15 ਸਾਲ ਮੁੱਖ ਮੰਤਰੀ ਰਹੇ ਨੇ ਅਜਿਹੇ ਮੇਰੀ ਗੱਲ ਹੁਣ ਤੇ ਫਿਰ ਇਹਨਾਂ ਦੇ ਚਿਹਰੇ ਤੋਂ ਤੁਹਾਨੂੰ ਇਤਰਾਜ਼ ਕਿਉਂ ਹੈ ਸਾਨੂੰ ਜੇ ਅਰਵਿੰਦ ਕੇਜਰੀਵਾਲ ਨੂੰ ਅੱਗੇ ਲੈ ਕੇ ਇਹ ਜਾਂਦੇ ਆ ਤੁਹਾਨੂੰ ਇਤਰਾਜ਼ ਕਿਉਂ ਫਿਰ ਦੇਖੋ ਕਿਸੇ ਵੀ ਪਾਰਟੀ ਦਾ ਚਾਹੇ ਉਹ ਅਕਾਲੀ ਦਲ ਹੋਵੇ ਚਾਹੇ ਉਹ ਭਾਜਪਾ ਹੋਵੇ ਚਾਹੇ ਕਾਂਗਰਸ ਹੋਵੇ ਇੱਕ ਅਲੱਗ ਵੋਟ ਬੈਂਕ ਹੁੰਦਾ ਹੈ ਜੋ ਲੋਕ ਉਹਨਾਂ ਦੇ ਨਾਲ ਜੁੜੇ ਹੁੰਦੇ ਆ ਕੱਲਾ ਪਿਛਲੀ ਵਾਰ ਵੀ ਇਲੈਕਸ਼ਨ ਹੋਇਆ ਮੈਂ ਵੀ ਉਹੀ ਕਹਿ ਰਿਹਾ ਪਿਛਲੀ ਵਾਰ ਵੀ ਇਲੈਕਸ਼ਨ ਹੋਇਆ ਤਾਂ ਕਾਂਗਰਸ ਨੂੰ ਵੋਟਾਂ ਨਹੀਂ ਪਈਆਂ ਤਾਂ ਵੀ ਕਾਂਗਰਸ ਨੂੰ ਵੋਟਾਂ ਪਈਆਂ ਇੱਕ ਹਨੇਰੀ ਦੇ ਅੰਦਰ ਵੀ ਕਾਂਗਰਸ ਪੰਜਾਬ ਵਿੱਚ ਕੈਪਟਨ ਅਮਰਿੰਦਰ ਸਿੰਘ ਜਿੱਤੇ ਆ ਜਾਂ ਕਾਂਗਰਸ ਜਿੱਤੀ ਹੈ ਕੈਪਟਨ ਅਮਰਿੰਦਰ ਸਿੰਘ ਸਾਡੇ ਇੱਕ ਵਾਹਿਦ ਨੇਤਾ ਹੈ ਨਹੀਂ ਦੇਣਾ ਔਰ ਵਾਹਿਦ ਨੇਤਾ ਸਮਝ ਆ ਗਈ ਗੱਲ ਨਹੀਂ ਦੇਣਾ ਦੂਜੀ ਗੱਲ ਅਕਾਲੀ ਦਲ ਜਿੱਤਿਆ ਸੀ ਕਿ ਬਾਦਲ ਸਾਹਿਬ ਜਿੱਤੇ ਸੀਗੇ ਸ਼੍ਰੋਮਣੀ ਅਕਾਲੀ ਦਲ ਜਿੱਤਿਆ ਸੀ ਉਹਦੀ ਅਗਵਾਈ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਕੀਤੀ ਸੀ ਔਰ ਦੂਜੀ ਗੱਲ ਜਿਹੜੀ ਤੁਸੀਂ ਆ ਹੁਣੇ ਗੱਲ ਠਾਕੁਰ ਸਾਹਿਬ ਨੇ ਦਿੱਤਾ ਨਹੀਂ ਜਵਾਬ ਮੈਂ ਦੇ ਦਿੰਦਾ ਪੰਜਾਬ ਦੇ ਵਿੱਚ ਝੂਠ ਜਿੱਤਿਆ ਨਾ ਕਾਂਗਰਸ ਜਿੱਤੀ ਹੈ ਨਾ ਕੈਪਟਨ ਜਿੱਤਿਆ ਜਿਹੜੇ ਲੋਕਾਂ ਨਾਲ ਵੱਡੇ ਵੱਡੇ ਵਾਅਦੇ ਕੀਤੇ ਸੀ ਉਹ ਜਿੱਤਿਆ ਇੱਕ ਮੈਂ ਦਿੱਲੀ ਦੇ ਜਿਹੜੇ ਵੱਡੇ ਵੱਡੇ ਇਹਨਾਂ ਨੇ ਸਕੂਲਾਂ ਦੀ ਗੱਲ ਕੀਤੀ ਆ ਮੇਰੇ ਕੋਲ ਪਿਛਲੇ ਸਾਲ ਦਾ ਰਿਜ਼ਲਟ ਹੈ ਮੈਂ ਤੁਹਾਨੂੰ ਵੀ ਕੇਬੀਜੀ ਭੇਜ ਦੂੰਗਾ ਸੰਘੇੜਾ ਸਾਹਿਬ ਤੁਹਾਨੂੰ ਵੀ ਭੇਜ ਦੂੰਗਾ ਦਿੱਲੀ ਕੇ ਸਰਕਾਰੀ ਸਕੂਲੋਂ ਕਾ 22% ਗਿਰਾ ਪ੍ਰਣਾਮ ਇਹ ਦਿੱਲੀ ਦੀ ਤਸਵੀਰ ਹੈ ਇੱਕ ਦੂਜੀ ਮੈਂ ਬੇਨਤੀ ਕਰਦੇ ਇਹਨਾਂ ਨੇ ਕਿਹਾ ਵੀ ਅਸੀਂ ਸਵਾਮੀਨਾਥਨ ਕਮੇਟੀ ਦੀ ਰਿਪੋਰਟ ਲਾਗੂ ਕਰਤੀ ਹੈ ਇੱਕ ਮਿੰਟ ਪਹਿਲਾਂ ਮੈਨੂੰ ਜਵਾਬ ਦੇ ਲੈਣ ਦਿਓ ਨਾ ਜਵਾਬ ਦੇ ਲੈਣ ਦਿਓ
ਮੈਂ ਨਵੀਂ ਗੱਲ ਕੋਈ ਕਰੂੰਗਾ ਤੁਸੀਂ ਕਿਉਂ ਘਬਰਾਉਂਦੇ ਹੋ ਮਾਨ ਚ ਕਸੂਰ ਕੱਢ ਕੇ ਦਿਖਾਓ ਮੈਂ ਉਹਦੀ ਚਿੱਠੀ ਚੋਂ ਲਿਖ ਰਿਹਾ 100 ਕਸੂਰ ਕੱਢੇ ਆ ਤੁਸੀਂ ਸਾਰਾ ਪੰਜਾਬ ਨਸ਼ੇ ਤੇ ਲਾਤਾ ਕਸੂਰ ਤਾਂ ਹੋਵੇ ਜਾਂ ਸਾਰਾ ਕਸੂਰ ਨਾ ਹੋਵੇ ਉਹਦੇ ਤਾਂ ਹੈ ਹੀ ਕੱਖ ਨਹੀਂ ਭਗਵੰਤ ਮਾਨ ਨੇ ਦੱਸਿਆ ਕਮੇਟੀ ਚੰਗੀ ਹੈ ਕਮੇਟੀ ਚੰਗੀ ਹੈ ਸੰਗੇੜਾ ਸਾਹਿਬ ਵਿੱਚ ਨਾ ਬੋਲੋ ਜਿੰਨਾ ਜਿੱਡੀ ਵੱਡੀ ਕਰਪਸ਼ਨ ਉਹਨੇ ਕੀਤੀ ਹੈ ਜਿਹੜਾ ਕਹਿੰਦੇ ਆ ਨਾ ਵੀ ਵਾਈਫ ਨੂੰ ਤਲਾਕ ਦਿੱਤਾ ਸਾਰਾ ਐਨਆਰਆਈਆਂ ਦਾ ਪੈਸਾ ਐਡਜਸਟ ਕਰਨ ਲਈ ਤਲਾਕ ਦਿੱਤਾ ਇਹ ਪੜਤਾਲ ਕਦੇ ਹੋ ਨਹੀਂ ਸਕਦੀ ਸਰਕਾਰ ਆ ਪੜਤਾਲ ਕਰੋ ਨਹੀਂ ਗੱਲ ਸੁਣੋ ਇੱਕ ਮਿੰਟ ਇਹ ਗਲਤ ਗੱਲ ਹੈ ਸਰਕਾਰ ਆਈ ਜੇ ਤੁਹਾਡੇ ਇਲਜ਼ਾਮਾਂ 'ਚ ਦਮ ਹੈਗਾ ਜੇ ਤੁਹਾਡੇ ਇਲਜ਼ਾਮਾਂ 'ਚ ਦਮ ਹੈਗਾ ਜਾਂਚ ਕਰਵਾਓ ਨਾ ਕਹੋ ਤੁਸੀਂ ਕੰਪਲੇਂਟ ਕਰੋ ਭਗਵੰਤ ਮਾਨ ਦੀ ਮੌਕਾ ਆ ਕਰਾਂਗੇ ਪਹਿਲਾਂ ਮੇਰੀ ਗੱਲ ਤਾਂ ਸੁਣੀ ਫੈਮਿਲੀ 'ਚ ਪ੍ਰੋਬਲਮ ਆ ਗਈ ਉਹ ਹੱਲ ਹੋ ਗਈ ਐਵੇਂ ਤੁਸੀਂ ਕਦੀ ਕਿਉਂਕਿ ਇਹ ਨਿੱਜੀ ਹਮਲੇ ਤੁਸੀਂ ਕਰ ਰਹੇ ਨਿੱਜੀ ਹਮਲੇ ਤੁਸੀਂ ਕਰ ਰਹੇ ਗੱਲਾਂ ਲਿਖੀਆਂ ਕਿਉਂ ਲਿਖੀਆਂ ਆਪ ਦੀ ਚਿੱਠੀ ਭਗਵੰਤ ਮਾਨ ਦੀ ਜ਼ਿੰਦਗੀ ਸਾਫ਼ ਸੁਥਰੀ ਹੈ ਬੜੀ ਸਾਫ਼ ਸੁਥਰੀ ਹੈ ਤੁਹਾਨੂੰ ਸੰਘਰਸ਼ ਕੀਤਾ ਤੁਹਾਡੇ ਲੀਡਰ ਦੇਖੋ ਯਾਰ ਤੁਸੀਂ ਵੀ ਗੱਲ ਸੁਣੋ ਇੱਕ ਨਵੇਂ ਪੈਸੇ ਦਾ ਜਾਂ ਤਾਂ ਗੱਲ ਚਿੱਠੀ ਦੀ ਕਰ ਲਈਏ ਨਾ ਸੰਗੇੜਾ ਸਾਹਿਬ ਇਹਨਾਂ ਨੇ ਸਵਾਮੀਨਾਥਨ ਕਮੇਟੀ ਦੀ ਰਿਪੋਰਟ ਦੀ ਗੱਲ ਕੀਤੀ ਹੈ ਭਾਵੇਂ ਉੱਥੇ 100 ਮੋਟਰ ਹੈ ਭਾਵੇਂ 200 ਮੋਟਰ ਹੈ 3.5 ਰੁਪਏ ਪ੍ਰਤੀ ਯੂਨਿਟ ਮੋਟਰ ਦੀ ਬਿਜਲੀ ਦੇ ਪੈਸੇ ਲੈਂਦੇ ਆ ਰਿਪੋਰਟ ਲਾਗੀ ਕਦੋਂ ਕਰਨਗੇ ਬਾਅਦ 'ਚ ਪਤਾ ਲੱਗੂਗਾ ਦੂਜੀ ਇਹਨਾਂ ਨੇ ਵੱਡੀ ਗੱਲ ਕੀਤੀ ਹੈ ਲਾਸਟ ਪੈਰੇ ਦੇ ਵਿੱਚ 200 ਯੂਨਿਟ ਫ੍ਰੀ ਦਿੰਦੇ ਆ 200 ਯੂਨਿਟ ਜੇ 401 ਯੂਨਿਟ ਮੱਚ ਜੇ ਤਾਂ ਸਾਰਾ ਬਿੱਲ ਲੱਗਦਾ ਜੇ 400 ਯੂਨਿਟ ਤੋਂ ਥੱਲੇ ਹੋਵੇ ਤਾਂ 200 ਯੂਨਿਟ ਫ੍ਰੀ ਹੁੰਦਾ ਇਹ ਕੰਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਸਰਕਾਰ ਨੇ 1997 ਦਾ ਕੀਤਾ ਇਹਨਾਂ ਨੇ ਕਿਹੜਾ ਵੱਡਾ ਮਾਰਕਾ ਮਾਰਿਆ ਉਦੋਂ ਸਿਆਸਤ ਚੱਲ ਰਹੀ ਸੀ ਯਾਰ ਇੱਕ ਮਿੰਟ ਆਇਆ ਸਿਆਸਤ ਚੱਲ ਨਹੀਂ ਸੀ ਉਦੋਂ ਗੱਲ ਪੂਰੀ ਕਰ ਲੈਂਦਾ ਕਰੋ ਨਾ ਮੇਰੀ ਮੇਰੀ ਵਿੱਚ ਦੂਜੀ ਮੇਰੀ ਬੇਨਤੀ ਹੈਗੀ ਆ ਇਹਦੇ 'ਚ ਕੋਈ ਦੋ ਰਾਏ ਨਹੀਂ ਕਿ ਬਿਜਲੀ ਦੇ ਰੇਟ ਵਧੇ ਆ ਜਦੋਂ ਸਾਡੇ ਵੇਲੇ ਦੀ ਸਰਕਾਰ ਸੀ ਦਿੱਲੀ ਦੇ ਨਾਲੋਂ ਸਾਡੇ ਪੰਜਾਬ ਦੇ ਰੇਟ ਘੱਟ ਸੀ ਅੱਜ 10-12 ਹਜ਼ਾਰ ਕਰੋੜ ਦਾ ਕਾਂਗਰਸ ਪਾਰਟੀ ਦੀ ਸਰਕਾਰ ਨੇ ਜਿਹੜਾ ਇੱਕ ਸਵਾਲ ਦਾ ਜਵਾਬ ਦੇ ਦਿਓ ਇੱਕ ਸਵਾਲ ਦਾ ਜਵਾਬ ਪਹਿਲਾਂ ਆਪ ਦੀ ਗੱਲ ਦਾ ਜਵਾਬ ਦੇ ਦਿਓ ਇਹਨਾਂ ਦੀਆਂ ਗੱਲਾਂ ਦਾ ਜਵਾਬ ਦੇ ਦਿਓ ਬਿਜਲੀ ਦੇ ਐਗਰੀਮੈਂਟ ਤੁਸੀਂ ਗਲਤ ਕੀਤੇ ਜੇ ਗਲਤ ਕੀਤੀ ਆ ਸਰਕਾਰ ਵਿਧਾਨ ਸਭਾ 'ਚ ਸੈਸ਼ਨ ਬੁਲਾਵੇ ਤੇ ਕੈਂਸਲ ਕਰਦੇ ਇਹਨਾਂ ਨੇ ਤਾਂ ਸਰਕਾਰੀ ਥਰਮਲ ਹੀ ਬੰਦ ਕਰਤੇ ਇੱਕ ਗੱਲ ਦੋ ਗੱਲਾਂ ਮੈਂ ਇਹਨਾਂ ਦੇ ਪਾਰਟੀ ਦੇ ਲੀਡਰਾਂ ਦੀਆਂ ਕਰੂੰਗਾ ਜਿਹਦੇ 'ਤੇ ਭਗਵੰਤ ਮਾਨ ਸਾਹਿਬ ਵੀ ਜਵਾਬ ਦੇਣ ਅਮਨਦੀਪ ਕੌਰ ਇਹਨਾਂ ਦੀ ਲੜਕੀ ਸੀ ਉਹਨੇ ਕਿਹਾ 52 ਔਰਤਾਂ ਨਾਲ ਵੱਧ ਕਲਾਮੀ ਹੋਈ ਆ ਪੰਜਾਬ ਦੀਆਂ ਨਾਲ ਇਹੀ ਗੱਲ ਬਠਿੰਡਾ ਦੀ ਰੈਲੀ 'ਚ ਖਹਿਰਾ ਅਤੇ ਖਹਿਰਾ ਦੇ ਸਾਰੇ ਸਾਥੀਆਂ ਨੇ ਦੁਹਰਾਈ ਵੀ ਟਿਕਟਾਂ ਵੇਚੀਆਂ ਹੋਈਆਂ ਲੇਡੀਜ਼ ਦੇ ਬਾਰੇ ਸਾਰੀਆਂ ਗੱਲਾਂ ਗਈਆਂ ਐਲ ਓ ਪੀ ਦਾ ਉਹਦਾ ਟਵੀਟ ਨਾਲ ਬਦਲਿਆ ਜਾਂਦਾ ਇਹ ਕਿਹੜੀ ਪਾਰਟੀ ਦੀਆਂ ਗੱਲਾਂ ਕਰ ਰਹੇ ਚਿੱਠੀ ਤੋਂ ਬਾਹਰ ਹੋ ਰਹੇ ਆਪਣੇ ਆਪ ਨੂੰ ਆਮ ਦੀਆਂ ਪਾਰਟੀ ਦੀਆਂ ਮੈਂ ਚਰਚਾ ਸਵਾਲ ਕਰਨੀ ਇੱਕ ਮਿੰਟ ਮੈਂ ਚਰਚਾ ਸਵਾਲ ਨਿੱਕੀ ਜੀ ਗੱਲ ਮੈਂ ਦਿੰਦਾ ਜਵਾਬ ਮੈਂ ਦੇ ਦਿੰਦਾ ਅਮਨਦੀਪ ਸਾਡੀ ਇੱਕ ਬੜੀ ਵਧੀਆ ਵਰਕਰ ਸੀਗੀ ਕੋਈ ਇਲੈਕਸ਼ਨਾਂ ਵੇਲੇ ਕਾਂਗਰਸ ਲੈ ਗਈ ਉਹਨਾਂ ਨੂੰ ਇਦਾਂ ਦੇ ਪੁੱਠ ਸਿੱਧੇ ਬਿਆਨ ਮਾਨ ਸਾਹਿਬ ਦੀ ਚਿੱਠੀ ਦੀ ਚਰਚਾ ਕਰ ਰਹੇ ਸੀਗੇ ਮਾਨ ਸਾਹਿਬ ਤੇ ਨਿੱਜੀ ਹਮਲੇ ਹੋ ਰਹੇ ਆ ਇਸ ਨਿੱਜੀ ਹਮਲੇ ਤੋਂ ਬਚਣ ਲਈ ਹੀ ਇਹ ਇੱਕ ਨਵੀਂ ਤਰ੍ਹਾਂ ਦੀ ਸਿਆਸਤ ਸ਼ੁਰੂ ਕਰਨਾ ਚਾਹੁੰਦੇ ਸੀ ਪਰ ਨਿੱਜੀ ਹਮਲੇ ਹਜੇ ਵੀ ਲੈ ਕੇ ਬੈਠੇ ਹੋਏ ਉਹ ਤੇ ਰਹਿਣਗੇ ਸਗੋਂ ਇਹ ਤੇ ਜਿਹੜਾ ਜ਼ਿਆਦਾ ਖਤਰਾ ਜਿਹਨੂੰ ਪੰਜਾਬੀ ਕਹਿੰਦੇ ਬਹੁਤ ਸ਼ਰਮ ਚੈਲੰਜ ਕਰਦਾ ਹਾਂ ਦੋ ਨੰਬਰ ਪੈਣਾ ਇਹਨਾਂ ਨੇ ਆਪਦੀ ਨਿੱਜੀ ਜ਼ਿੰਦਗੀ ਤੇ ਲਿਖਿਆ ਨਾ ਲਿਖਦੇ ਨਾ ਅਸੀਂ ਬੋਲਦੇ ਉਹਦੇ ਤੇ ਨਹੀਂ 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 ਇਹਦੇ ਵਿੱਚ ਮੈਂ ਚੈਲੰਜ ਕਰਦਾ ਭਗਵੰਤ ਮਾਨ ਤੇ ਕੋਈ ਇੱਕ ਪੈਸੇ ਦੀ ਕਰਪਸ਼ਨ ਦਾ ਦੋਸ਼ ਸਾਬਤ ਕਰੋ
ਕਿਸੇ ਵੀ ਹੋਰ ਜਿਹੜਾ ਤੁਸੀਂ ਫੰਡ ਦੀਆਂ ਗੱਲਾਂ ਕਰਦੇ ਆ ਉਹ ਸਾਬਤ ਕਰੋ, ਜਿਹੜਾ ਤੁਸੀਂ ਕਹਿੰਦੇ ਬਾਟੇ ਭਰ ਭਰ ਲੈ ਲੋਕਾਂ ਦੀ ਸਰਕਾਰ ਨੀ ਹੈ, ਲੋਕ ਟੈਲੀਵਿਜ਼ਨ ਤੇ ਰੌਲਾ ਪਾਉਂਦੇ ਆ, ਤੁਹਾਡੀ ਤਾਂ ਸਰਕਾਰ ਹੈ ਕੇਂਦਰ ਦੇ ਵਿੱਚ, ਤੁਸੀਂ ਸਾਨੂੰ ਫੜ ਕੇ ਅੰਦਰ ਕਰ ਦਿਓ ਜਿਹੜਾ ਇਹ ਜਿਹੜੀ ਆਮ ਆਦਮੀ ਪਾਰਟੀ ਆ ਇੱਕ ਅਲੱਗ ਉਮੀਦ, ਅਲੱਗ ਸੋਚ ਅਤੇ ਅਲੱਗ ਕਿਸਮ ਦੀ ਰਾਜਨੀਤੀ ਲੈ ਕੇ ਆਈ ਸੀ। ਜੇ ਇਹਨਾਂ ਨੇ ਆਪਣੀ ਰਾਜਨੀਤੀ ਨੂੰ ਦੂਜੀਆਂ ਪਾਰਟੀਆਂ ਦੇ ਚਿਹਰਿਆਂ ਨੂੰ ਦੇਖ ਕੇ ਆਪਣੇ ਚਿਹਰੇ ਤਾਂ ਨੂੰ ਉਭਾਰਨ ਵਾਲੀ ਰਾਜਨੀਤੀ ਕਰਨੀ ਆ, ਤਾਂ ਫਿਰ ਤਾਂ ਇਹਦਾ ਕੋਈ ਅਲੱਗ ਕਿਸਮ ਦਾ ਰਿਹਾ ਹੀ ਨਹੀਂ। ਨੰਬਰ ਵਨ, ਨੰਬਰ ਵਨ, ਤੁਸੀਂ ਦੂਜਿਆਂ ਦੇ ਚਿਹਰੇ ਗਿਣੇ। ਨੰਬਰ ਦੋ, ਜਦੋਂ ਤੁਸੀਂ ਚਿਹਰੇ ਨੂੰ ਸਾਰਾ ਕੁਝ ਕਰਦੇ ਆ ਤੇ ਗੱਲ ਇਹ ਹੋ ਜਾਂਦੀ ਹੈ ਵੀ ਉਹ ਚਿਹਰਾ ਹੀ ਸਾਰਾ ਕੁਝ ਪਾਰਟੀ ਨੂੰ ਚਲਾ ਰਿਹਾ ਤੇ ਚਿਹਰਾ ਹੀ ਆਲ ਪਾਵਰਫੁਲ ਹੈਗਾ। ਮਾਨ ਕਾਮਯਾਬ ਹੋਵੇਗਾ ਕਿ ਨਹੀਂ, ਆਪ ਦਾ ਮਿਸ਼ਨ ਮਾਨ ਕਾਮਯਾਬ ਹੋਵੇਗਾ ਕਿ ਨਹੀਂ ਹੋਵੇਗਾ? ਮੈਨੂੰ ਇਸ ਤਰੀਕੇ ਨਾਲ ਤੇ ਜਿਹੜਾ ਇਹ ਤੇ ਬਿਲਕੁਲ ਪੋਲਿਟਿਕਸ ਤੋਂ ਵੀ ਭੜਕ ਜਾਣਗੇ ਤੇ ਰਾਜਨੀਤੀ ਤੋਂ ਵੀ ਭੜਕ ਜਾਣਗੇ ਤੇ ਆਪਣੇ ਮਿਸ਼ਨ 'ਚ ਵੀ ਭੜਕ ਜਾਣਗੇ। ਬਹੁਤ ਧੰਨਵਾਦ ਪ੍ਰਸਮ ਜੀ ਸਿੰਘ, ਸੰਗੜਾ ਸਾਹਿਬ ਤੁਹਾਡਾ ਬਹੁਤ ਧੰਨਵਾਦ, ਬਰਾੜ ਸਾਹਿਬ ਤੁਹਾਡਾ ਬਹੁਤ ਧੰਨਵਾਦ, ਉਦੇ ਸਿੰਘ ਰਠੌਰ ਤੁਹਾਡਾ ਬਹੁਤ ਧੰਨਵਾਦ ਕਿ ਚਿੱਠੀ ਦੇ ਚਿਹਰੇ 'ਚ ਫਸੀ ਆਪ। ਅਸੀਂ ਸਵਾਲ ਇਹੀ ਮਹੱਤਵਪੂਰਨ ਕੀਤਾ ਸੀਗਾ, ਪਰ ਇਸ ਸਵਾਲਾਂ ਦੇ ਵਿਚਾਲੇ ਚਿੱਠੀ ਦੇ ਵਿੱਚ ਜਿਹੜੀ ਉਹਨਾਂ ਨੇ ਨਿੱਜੀ ਗੱਲਾਂ ਵੀ ਕੀਤੀਆਂ ਆਪਣੀਆਂ, ਉਸ 'ਤੇ ਵੀ ਹਮਲੇ ਹੋ ਰਹੇ ਆ। ਇਹ ਹਮਲਿਆਂ ਨੂੰ ਰੋਕਣ ਲਈ ਇੱਕ ਨਵਾਂ ਪਲਾਨ ਆਮ ਆਦਮੀ ਪਾਰਟੀ ਲੈ ਕੇ ਆਈ ਆ, ਪਰ ਇਹ ਹਮਲੇ ਰੁਕਣਗੇ ਕਿ ਰੁਕਣਗੇ ਸਾਨੂੰ ਨਹੀਂ ਪਤਾ, ਪਰ ਆਮ ਆਦਮੀ ਪਾਰਟੀ ਨੂੰ ਪੰਜਾਬ ਕੁਝ ਹੋਰ ਦੇਵੇਗਾ ਇਸ ਵਾਰ ਨਵਾਂ ਕਿ ਨਹੀਂ, ਇਹ ਸਾਨੂੰ ਵੀ ਨਹੀਂ ਪਤਾ। ਵੋਟਾਂ ਤੁਸੀਂ ਸੋਚ ਸਮਝ ਕੇ ਪਾਉਣੀਆਂ, ਪਰ ਵੋਟਾਂ ਪਾਉਣੀਆਂ ਜ਼ਰੂਰ ਹੈ। ਬਹੁਤ ਧੰਨਵਾਦ।